अल्लाह कुलदा पलाते है दी खैर या अल्लाह किसे नेक के मत्थे लाई किसे बातें मत्थे ना लाई ओ जानू अस्सलाम वालेकुम की हाल है दुकान खोल रही हूँ तू मैनू पौनी करा मैं तैनू पौनी कराना तू पहले मैनू पौनी करा फिर मैं तैनू अंदर कराऊंगा सरां जी गल करता है क्या चल अपना मुंह दे क्यों मैं ठुड्डे मारने नहीं तो आटा व्यार नहीं ठीक तेरी अम्मी ला रही सी विचों कान काट सी मैं ना तो सवेरे सवेरे मैं ऐसी गल ना कर मैं तेनू कह दिया पौनी का टाइम है अपने कान छोटे कराए उधर हवा टक्की जाती सारी ਤੁਮੇ ਆਪਣੇ ਮੂੰਹ ਤੇ ਪਰਦਾ ਕਰਾ ਰਹਾ ਤੂੰ ਡਰਾਉਣੇ ਡਰਾਉਣੇ ਖਾਦ ਆਉਂਦੇ ਨੇ ਆਉਂਦੇ ਨੇ ਫਿਰ ਕੀ ਹੂ ਨਹੀਂ ਇਹ ਹੂ ਉਹਨੂੰ ਸਾ ਗਾਹਕ ਵੀ ਕੋਈ ਨਹੀਂ ਬੜਿਆ ਅਜੇ ਤੱਕ ਆ ਜਾਣ ਕੇ ਗਾਹਕ ਅੱਜ ਆ ਅੱਜ ਤੇ ਮੈਨੂੰ ਮੈਂ ਮਰ ਜਾਣਾ ਪੱਲੇ ਨੂੰ ਤੇ ਰਹੁ ਜੇ ਜ਼ਿੰਦਗੀ ਤੇ ਪਤਾ ਨਹੀਂ ਕੀ ਕਰਦਾ ਰਹਾ ਤੇਰੇ ਮੇਰੇ ਨਾਲ ਹਰ ਵੇਲੇ ਪਿਸਤ ਕਰਦਾ ਨਹੀਂ ਮੈਂ ਮਰ ਜਾਵਾਂਗਾ ਤੇ ਮੈਂ ਮੇਰੀ ਲਾਸ਼ ਤੇ ਬਹਿਰ ਪਾਣਾ ਆਏ ਵੇ ਇੱਕ ਵਾਰ ਤੇ ਅੱਖਾਂ ਖੋਲ ਤੇ ਉਸ ਲਈ ਮੇਰੀਆਂ ਅੱਖਾਂ ਖੁੱਲ ਜਾਣ ਤੇ ਤੁਸੀਂ ਚੀਕਾ ਮਾਰ ਕੇ ਦੱਸਣਾ ਤੇਰੇ ਕੀ ਕਰਦੇ ਨੇ ਤੇਰੇ ਮੇਰੇ ਨਾਲ ਪਿਸਤ ਕਰਦੇ ਨੇ ਚਾਚਾ ਮੈਨੂੰ ਓ ਕੀ ਕਹਤਾ ਤੈਨੂੰ ਕਹਿਣਾ ਕੀ ਕਹਤਾ ਪਤਾ ਨਹੀਂ ਕੀ ਕਹਿੰਦੇ ਰਹਿੰਦੇ ਆਪਾਂ ਤੇਰੀ ਪਿਸਤ ਕਰਦੇ ਓਏ ਦਾ ਆਪਾਂ ਯਾਰ ਬੜੀ ਪਿਸਤ ਕਰਦਾ ਯਾਰ ਕਿਹੜਾ ਓਏ ਦਾ ਆਪਾਂ ਯਾਰ ਦਾਦਾ ਦਾਦਾ ਅੱਬਾ ਕੇ ਆਪਣਾ ਸਾਥੀ ਅੱਬਾ ਮੈਂ ਕਿਹੜਾ ਪੁੱਛ ਲਿਆ ਇਹਦਾ ਮਾਮੂ ਅੱਬਾ ਅੱਛਾ ਅੱਛਾ ਉਹ ਆ बिलकुल कल इथे बैठा सी तू बड़ी इज्जत की थी तेरे मेरे च थोड़ा जा ही फर्क है तू भूली है मैं गुलटरिया डग डग ਆ ਗਿਆ ਰਿੱਛ ਨਚਾਉਣ ਵਾਲਾ
क्यों बकवास करता रहने सारा दिन बैठा रहने मैं तेनू कदी नचाया तू अपना कारोबार भुले असी ते तैयार बैठे कादा तैयार है ना मुरादा कोल बांदरी वेली भाई बांदर नहीं बांदरी नहीं मैं बांदर हाँ सौरे आया हूं तोरो साढ़े को तोरो साढ़े को कोई बांदरी है नहीं साढ़े को लंगूर है कहीं नहीं आया चलो लंगूर ही आ चले और लंगूर की करना ही मैं और क्यों रोन नहीं है अब्बा जी अब्बा जी ऐशोनी पाई जाने कल तो ना सभा की कुछ खुशी करने लगे थे अब्बा कहीं जान दे यू नू क्यों कहीं नहीं है तू अब्बा उन्हें आज कल कहना होता है अब्बा जी फिर अब्बा क्या आता है मैं मेरा अब्बा है तेरा अब्बा है तेली देनी हूँ मेरी उन्हें जब कुआस करना है तेली देनी है तो कल जेड़े तेनू बाहर आने तेने चुआनी ते मेरी तेरी आवाज गई है ते सवा रुपया कौन देगा ते परसों जेड़े ताई थी ते हम सवा होती जो दिया चुआनी ये पा मेरा डेढ़ रुपया काट दे काट फिर पांच रुपये ते जेड़े चार दिन पहले दस देते हम पांच जो ना जो सवा है पा सवा छे हो गए चुआनी बेच पाएगा साढ़े छे हो जाएंगे मेरे साढ़े छह देने के नहीं हो कल आके अपने वी ले जाइए ਜਿੰਨੇ ਦਿਨ ਹੋ ਬਣੇ ਹੁਣ ਤੇ ਪੰਜੀ ਬਣਦੇ ਨੇ ਤੂੰ ਵੀ ਕਹਿੰਦੇ ਆ ਮਾਸਟਰ ਜੀ ਹਿਸਾਬ ਕਰੋ ਐਵੇਂ ਚਵਲਾ ਨਾ ਕਰੋ ਅੱਪਾ ਜੀ ਜਾਨੀ ਭਾਈ ਜਾਨੂ ਵੇਖੋ ਨਾ ਯੋ ਆਇਨੂੰ ਖੁਦਕੁਸ਼ੀ ਕਰ ਰਹੇ ਬੇਟਾ ਕਰਨ ਦੇ ਨੂੰ ਖੁਦਕੁਸ਼ੀ ਹੈ ਸ਼ਰਮਿੰਦਾ ਹੈ 6 ਮੈਟਰ ਦੇ ਇਮਤਿਹਾਨ ਚੋਂ ਫੇਲ ਹੋਇਆ ਤੁਸੀਂ ਤੇ ਹਰ ਵੇਲੇ ਪੁੱਠੀਆਂ ਹੀ ਗੱਲਾਂ ਕੱਢ ਰਿਆ ਕਰੋ ਤੈਨੂੰ ਕਾਹਦੇ ਲਈ ਵਿਆਹ ਕਹਿੰਦਾ ਤੂੰ ਨਾਲ ਨਾਲ ਸਿੱਧੀਆਂ ਕਰੀ ਜਾਇਆ ਕਰ ਇਹ ਮੈਂ ਕਿਹਾ ਜੀ ਹਾਂਜੀ ਇਹਨੂੰ ਸਕੂਟਰ ਲੈ ਦਿਓ ਲੈ ਕੇ ਦਿਆਂ ਭਾਈ ਓ ਭਾਈ ਓ ਭਾਈ अपनी औलाद पछाण मेरे प्यो के छापे हाथ मारन दे तेन कौन आंदा किसी के अबे ना फिरे कर बंदे का पुत्र बन के ब्याह करना तीन दस दिया बदतमीज की मैं कान ढेले कर देने टेंड थले डिग पैनी तेरी बदतमीजा जिन्हें कान बार कटाए इन अखा बार कटा तू खूबसूरत आदमी होना बेवकूफ जिया अल्लाह की शान देखो पहुंच वेखो अल्लाह की अल्लाह ने कितने जाके अखा लाइया जिथे भी ने मैनू काम पूरा देन दया ਹੁਣ ਕਿਉਂ ਕਿ ਜਿਹੜੇ ਕੰਮੇ ਤੂੰ ਲੱਗੇ ਆ ਨਾ ਮੈਂ ਸੋਟੀ ਮਾਰ ਕੇ ਹੋਰ ਅਗਾਂ ਕਰ ਦੇਣੀ ਆ ਗੁੱਸੇ ਨਾ ਹੋਇਆ ਕਰੋ ਤੁਸੀਂ ਅੱਜ ਸਾਡੇ ਪਿਓ ਬਜਾਓ ਪਿਓ ਬਜਾਓ ਘਰੋਂ ਪੁੱਛਿਆ ਹੀ ਪੁੱਛਿਆ ਪੁੱਛਿਆ ਸੀ ਪੁੱਛਿਆ ਸੀ ਕਹਿੰਦੀ ਮਾਮੇ ਦਾ ਧਿਆਨ ਰੱਖਿਆ ਮੇਰਾ ਵੀ ਪਿਓ ਹੋਏ ਸਹੁਰੇ ਵੀ ਪਿਓ ਹੁੰਦੇ ਨੇ ਸਹੁਰੇ ਵੀ ਪਿਓ ਬੇਟਾ ਇਹ ਖਿਆਲ ਦਿਲੋਂ ਕੱਢ ਦੇ ਮੈਂ ਸਾਰੀਆਂ ਬੱਚੀਆਂ ਮੁਸਲਮਾਨਾਂ ਚ ਵਿਆਹਣੀਆਂ ਜਾਕਮ ਕਰ सिर ते माई बाओ बह के चरहा कते दसो चन चन अमरूद वर्गा हुंदा काबू च नहीं साडे हवाले असि अपनी खाला नूं सही करी तू समझी जा खाला ओ खाला समझ जा तू की समझना हम तुसी आ गए हो ते तुसी उस्ताद हो उस्तानी है चाचा जी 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 चाचा ਉਹ ਕਾਰਪੋਰੇਸ਼ਨ ਵਾਲੇ ਆਇਆ ਸੀ ਉਹ ਕਹਿੰਦਾ ਸੀ ਟੋਮਨੀਆਂ ਦੁਕਾਨਾਂ ਚੁੱਕੋ ਤੇ ਤੁਸੀਂ ਉੱਥੇ ਜਾ ਕੇ ਨਾ ਸਾਡੇ ਕਾਰਪੋਰੇਸ਼ਨਾਂ ਦੇ ਦਫ਼ਤਰਾਂ 'ਚ ਸਿਫਾਰਸ਼ਾਂ ਕਰੋ ਸਾਡੀਆਂ ਕਿੱਥੇ ਉਹ ਕਹਿੰਦੇ ਨੇ ਇੱਥੋਂ ਦੁਕਾਨਾਂ ਚੁੱਕੋ ਬਾਹਰ ਵੀ ਜਾਓ ਤੇ ਤੁਸੀਂ ਲੈ ਜਾਓ ਬਾਹਰ ਬੜੀਆਂ ਮਹਿੰਗੀਆਂ ਮਿਲਦੀਆਂ ਨਹੀਂ ਜੇ ਨਾ ਚੁੱਕੀਆਂ ਤਾਂ ਫਿਰ ਕੀ ਕਰਨਗੇ ਫਿਰ ਉਹ ਤੋੜ ਜਾਣਗੇ
ਬੇਟਾ ਤੁਹਾਨੂੰ ਤੇ ਹਯਾ ਆਣੀ ਚਾਹੀਦੀ ਹੈ ਨਾ। ਤੁਸੀਂ ਮੱਲੇ 'ਚ ਦੁਕਾਨਾਂ ਖੋਲੀਆਂ ਨੇ ਪੁੱਤਰ ਓਏ, ਇੱਥੋਂ ਬੱਚੀਆਂ ਲੰਘਦੀਆਂ ਨੇ ਲੋਕਾਂ ਦੀ। ਓ ਜੀ ਮੈਂ ਤੇ ਆਪਣੀਆਂ ਸਮਝਦਾ ਜੀ। ਇਹ ਬੇਵਕੂਫ ਸਮਝਦਾ ਬਸ। ਤੂੰ ਕੀ ਸਮਝਦਾ? ਮੈਂ ਵੀ ਆਪਣੀਆਂ ਸਮਝਦਾ। ਇੱਕ ਸ਼ਰਤ ਤੇ ਮੈਂ ਜਾ ਕੇ ਕਾਰਪੋਰੇਸ਼ਨ ਵਾਲਿਆਂ ਨੂੰ ਕਵਾਂਗਾ। ਮਿਹਰਬਾਨੀ ਚਾਚਾ ਜੀ। ਇਹ ਦੁਕਾਨਦਾਰੀ ਦੇ ਨਾਲ ਨਾਲ ਤੁਸੀਂ ਆਪਣੀ ਤਾਲੀਮ ਵੀ ਜਾਰੀ ਰੱਖੋ। ਬਿਲਕੁਲ ਠੀਕ ਹੈ ਜੀ, ਮੈਂ ਸਭ ਨੂੰ ਯਾਦ ਕੀਤਾ ਜਿਹੜਾ ਤੁਸੀਂ ਕੱਲ ਦਿੱਤਾ ਸੀ। ਨਾ ਅਲਹਾਲਾਰ ਬੇਬਾਦਰ, ਮੈਂ ਕੁਦਰਤੀ ਯਾਦ ਕਰ ਲਿਆ ਸੀ, ਮੈਨੂੰ ਆਪ ਹੀ ਆ ਗਿਆ ਸੀ। ਸੁਣਾ ਸੀਨ ਸੂਰ ਬੇਬਗਿਆੜ, ਲਾਨਤ ਤੇਰੇ ਤੇ, ਛੋਟਾ ਜਿਹਾ ਕਾਇਦਾ ਹੁੰਦਾ ਉਹਦੇ 'ਚ, ਏਡੇ ਏਡੇ ਜਾਨਵਰ ਵਾੜਨ ਡੇ ਆ। ਜਰਮਨੀ ਆਉਂਦੀ ਤੈਨੂੰ ਮੈਂ ਤੇਰੇ ਸੁਰਮੇ ਤੋਂ ਸੋਟੀ ਕੱਢ ਮਾਰਨੀ। ਸੁਰਮਾ ਪਾਇਆ ਹੀ ਜੋ ਨਹੀਂ, ਹੱਥੋਂ ਪਾ ਕੇ ਪਿੱਛੋਂ ਗੰਢ ਦਿੱਤੀ ਹੋਈ ਹੈ। ਕਿਉਂ? ਡੇਲੇ ਡਿੱਗ ਪੈਂਦੇ ਨੇ ਨਾ। ਓਕੇ ਬਹਿ ਜਾ, ਬਦਤਮੀਜ਼ਾ। ਓਏ ਭਾੜਾ ਸੁਣਾ, ਤੈਨੂੰ ਕਿਹਾ ਸੀ 6 ਦਾ ਭਾੜਾ ਯਾਦ ਕਰੀ? ਹਾਂ ਯਾਦ ਕਰ ਲਿਆ ਮੈਂ। ਹਾਂ, 1 ਚਕਮ ਚਕ ਚਾਕੋ, 2 ਚਕਮ ਚਕ 12, 3 ਚਕਮ ਚਕ 18, 4 ਚਕਮ ਚਕ 24, ਚਕ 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 ਚਕ। ਇਹ ਤਾਂ ਭਾੜਾ ਸੁਣਾ ਕੇ ਕੋਈ ਸ਼ਾਲੀ ਮਾਰ ਤੇ ਚੜ ਗਿਆ ਮੈਂ, ਬਦਤਮੀਜ਼ ਆਦਮੀ। ਬਸ ਜੀ, ਤੁਹਾਡੇ ਸ਼ਗਿਰਦ ਕੋ ਠੀਕ ਨਹੀਂ ਜਾ ਰਿਹਾ। ਬਸ ਇਹ ਫੇਰ ਤੋਂ ਹੀ ਇਬਤਦਾ ਹੋਈ। ਅਸਲਾਮ ਅਲੈਕੁਮ ਬਸ ਸਾਹਿਬ। ਓਏ ਆ ਸ਼ੇਰ ਸ਼ਾਹ, ਕੀ ਹਾਲ ਹੈ ਬੇਟਾ? ਬਹੁਤ ਜ਼ਹੀਨ ਲੜਕਾ ਹੈ। ਬੜਾ ਜੀ ਜ਼ਹੀਨ, ਇਹਨੇ ਪਕਾਣਾ ਇਜਾਦ ਕੀਤਾ ਹੈ। ਉਹ ਬਦਤਮੀਜ਼ਾ, ਮੇਰੇ ਸਕੂਲੋਂ ਮੈਟ੍ਰਿਕ 'ਚ ਵੀ ਫਸਟ ਆਇਆ ਸੀ, ਅੱਗੇ ਐਫ ਏ ਵੀ ਫਸਟ ਡਿਵੀਜ਼ਨ 'ਚ ਕੀਤਾ, ਹੁਣ ਮਾਸ਼ਾਅੱਲਾ ਬੀ ਏ 'ਚ ਵੀ ਫਸਟ ਆਇਆ। ਬੇਟਾ ਜੀ, ਅੱਗੋਂ ਪੜ੍ਹਨ ਦਾ ਇਰਾਦਾ ਹੈ ਪੁੱਤਰ ਓਏ? ਜੀ। ਉੱਧਰ ਕੀ ਵੇਖਣ ਲੱਗ ਪਿਆ? ਚਾਚਾ ਜੀ, ਤੁਹਾਨੂੰ ਤੇ ਪਤਾ ਕਿ ਅਸੀਂ ਦੋਵੇਂ ਇਕੱਲੇ ਭੈਣ ਭਰਾ। ਬੇਟਾ, ਇਹ ਸ਼ਿਕਾਇਤ ਮਾਂ ਪਿਓ ਨੂੰ ਲਾਈ ਦੀ। ਉਸਤਾਦ ਜਿਹੜਾ ਉਹ ਤਾਲੀਮ ਦਾ ਬਾਪ ਹੁੰਦਾ ਹੈ। ਮਸ ਜੀ, ਮੈਂ ਤੈਨੂੰ ਕਈ ਵਾਰੀ ਕਿਹਾ ਮੈਂ ਨੌਕਰੀ ਵੀ ਕਰ ਲੈਣਾ, ਨਾਲ ਨਾਲ ਪੜ੍ਹਦਾ ਰਹਾਂਗਾ, ਨਾਲ ਨਾਲ ਕੰਮ ਕਰਾਂਗਾ, ਮੰਨਦੀ ਨਹੀਂ। ਉਹ ਠੀਕ ਕਹਿੰਦਾ ਬੇਟਾ, ਉਹ ਜਿੱਥੇ ਨੌਕਰੀ ਕਰਨ ਗਿਆ ਉੱਥੇ ਨਾਲ ਨਾਲ ਬਹਿ ਕੇ ਪੜ੍ਹੀ ਵੀ ਜਾਏਗਾ, ਤੈਨੂੰ ਕੀ ਇਤਰਾਜ਼ ਹੈ? ਚਾਚਾ ਜੀ, ਮੈਂ ਸ਼ੇਰ ਸ਼ਾਹ ਨੂੰ ਪੜ੍ਹਾਉਣਾ ਚਾਹੁੰਦੀ ਹਾਂ। ਅੱਛਾ। ਮੈਂ ਚਾਹੁੰਦੀ ਹਾਂ ਕਿ ਮੇਰਾ ਭਰਾ ਪੜ੍ਹ ਲਿਖ ਕੇ ਵੱਡਾ ਸਾਰਾ ਅਫਸਰ ਬਣੇ। ਤੁਸੀਂ ਸ਼ੇਰ ਸ਼ਾਹ ਨੂੰ ਪੜ੍ਹਾ ਦਿਆ ਕਰੋ ਤੇ ਮੈਂ ਤੁਹਾਡੇ ਘਰ ਦਾ ਸਾਰਾ ਕੰਮ ਕਰ ਦਿਆ ਕਰਾਂਗੀ। ਨਾ ਬੇਟਾ, ਸਾਰੇ ਕੰਮ ਦੀ ਜ਼ਿੰਮੇਵਾਰੀ ਨਾ ਲੈ, ਸਾਡੇ ਘਰ 'ਚ ਕੁਛ ਕੰਮ ਅੱਛੇ ਨਹੀਂ ਹੁੰਦੇ ਪੁੱਤ। ਆ ਮੇਰੇ ਬੱਚੇ ਨੇ ਜਿਹੜੇ ਐਵੇਂ ਚੀਜ਼ਾਂ ਚੂਜ਼ਾਂ ਚੁੱਕ ਲਿਆ, ਉਹਨੇ ਬੜੀ ਬੁਰੀ ਆਦਤ ਇਹਨਾਂ ਨੂੰ ਪੈ ਗਈ। ਤੂੰ ਬੇਟਾ ਆਪਣੀਆਂ ਭੈਣਾਂ ਨਾਲ ਰਲ ਕੇ ਇੱਥੇ ਮਾਲ ਕਾਂਗਰ ਰਹੋ, ਮੈਂ ਤੇਰੇ ਮੁੰਡੇ ਨੂੰ ਭਰਾ ਨੂੰ ਪੜਾ ਦਿਆਂ ਕਰਾਂਗਾ। ਤੂੰ ਫਿਕਰ ਨਾ ਕਰ ਮੇਰਾ ਪੁੱਤ, ਤੇਰਾ ਆਪਣਾ ਘਰ। ਬਹੁਤ ਸ਼ੁਕਰੀਆ। ਅੱਬਾ ਜੀ, ਅੱਬਾ ਜੀ, ਹਾਂ ਜੀ, ਲੋ ਬਾ ਦਿੱਤਾ ਐ ਤੇਰੀ ਧੀ ਸੋਹਣੀ। ਹਯਾ ਕਰੀਦਾ, ਭੈਣਾਂ ਦੇ ਮੁਤਲਕ ਇਹੋ ਜਿਹੀ ਗੁਫ਼ਤਗੂ ਨਹੀਂ ਕਰੀ। ਵਿਆਹ ਤੋਂ ਪਹਿਲਾਂ ਨਾ। ਬਹੁਤ ਬਦਤਮੀਜ਼ ਲੜਕਾ ਬਾਈ, ਇਹ ਸ਼ਾਦੀ ਹੈ। ਅਜੇ ਇਹ ਸ਼ਾਦੀ, ਮੈਂ ਵਲੀਮਾ ਜੀ। ਪੱਕਾ ਪਤਾ ਦੱਸਣਾ ਸੀ, ਉਹ ਪਹੁੰਚੀ ਨੀ ਵਿਚਾਰੀ ਕਿੰਨੇ ਦਿਨ। ਇਹ ਸ਼ਾਦੀ ਹੈ, ਉਹਦਾ ਭਾਈ ਹੈ ਸ਼ੇਰ ਸ਼ਾਹ। ਚੰਗਾ, ਬੰਦਾ ਬਣ ਕੇ ਬਹੁ। ਆ ਕਾਕਾ, ਤੈਨੂੰ ਮੈਂ ਦੱਸਾਂ ਕਿੱਥੇ ਬਹਿ ਕੇ ਪੜ੍ਹਨਾ ਪੁੱਤਰ। ਤੂੰ ਇੰਜ ਕਰ, ਚੱਲ ਰਹਿਣ ਦੇ ਚਾਚੀ, ਤੇਰੀ ਕਾਰ ਇਹਦਾ ਭਾਗ। ਮੈਂ ਜਿਹੜਾ ਨਾ, ਮੈਂ ਵੀ ਪੜ੍ਹਾ ਸਕਣਾ। ਮੈਂ ਕੀ ਪੜ੍ਹਾ ਸਕਦਾ? ਮੈਂ ਕਿਸੇ ਨੂੰ ਦੱਸਿਆ ਨਹੀਂ ਕਿ ਮੈਂ ਬੜਾ ਪੜ੍ਹਿਆ ਲਿਖਿਆ। ਕਿੰਨਾ? ਹਾਂ, ਕਿੰਨਾ ਪੜ੍ਹਿਆ ਹੋਇਆ? ਮੈਂ ਕਹਿੰਦਾ ਵਾਂ ਕਿ ਮੇਰੇ ਕੋਲੋਂ ਵੀ ਤਾਲੀਮ ਹਾਸਲ ਕਰ ਲੈ। ਮੈਂ ਤਾਲੀਮ ਹਾਸਲ ਕਰ ਲਾਂ? ਆ ਤੈਨੂੰ ਕੀ? ਮੇਰੇ ਭਰਾ ਨੂੰ ਪੜ੍ਹਾ ਖਾਂ। ਮੈਂ ਨਹੀਂ ਉਹ ਪੜ੍ਹਾਈ ਜਾਣਦਾ। ਜਿੰਨਾ ਮਰਜ਼ੀ ਵੇਖੋ, ਤੂੰ ਨਜ਼ਰ ਹੀ ਨਹੀਂ ਆਉਂਦਾ। ਤੂੰ ਪਹਿਲਾਂ ਮੈਨੂੰ ਬੁਲਾ ਲਿਆ, ਬਾਹਰ ਹਾਲ ਡਾਉਣਾ, ਅੰਦਰ ਬੈਠਾ। ਚਲੋ ਵੇ, ਧਿਆਨ ਨਾਲ ਵੇਖ ਕੇ ਟੁਰ। ਹਾਏ ਹਾਏ, ਮੇਰੇ ਵੱਲ ਹੀ ਟੁਰਿਆ ਆਉਂਦਾ।
मेरी ख्वाब लंबी हो गई। मैं करानी है छोटी। हूं कुछ अख खुली नहीं खुली थी मैनू वाल आंदा है कि मैं तेरे बरिये दी अखा खोलनिया ने फिर आ रहे आंदियो सज्जे कट के आंदियो सज्जे कट के आंदियो तेरी मां ने इथे न्यू खान पाई है। अच्छा तू आया सी इथे और मैं भी कहां मेनू खुना क्यों पै गई है। बदतमीज लड़की ने गल करन दी मेरी भी कार ना ओनू बड़िया गल्लां करन दे ओ साइंसदान ही साइंसदान साइंसदान है इन्हें की ढंग आजाद किया ओनू जा लैन दियो फिर निपटांगे आपस इत्थे ही आ ए क्यों ए परेशानियां दा नौ जिंदगी पुठियां गल्लां करन दा मेनू खाब च टोन दी आदत है। हाय हाय निशादिया ਇਹਨਾਂ ਦੇ ਕੋਲ ਕਿਉਂ ਖਲੋ ਗਈ ਐ ਇਹ ਤੇ ਖਾਬ ਚੁੜਦਾ ਹੀ ਖਾਬ ਚ ਖਲੋਂਦਾ ਹੀ ਤੇ ਖਾਬ ਚ ਬਾਹਰ ਨਿਕਲ ਜਾਂਦਾ ਹੀ ਤੇ ਇਹਦਾ ਇਲਾਜ ਕਰਾਓ ਇਹ ਕਿਸੇ ਪਾਸੇ ਨੂੰ ਵੀ ਚੱਲ ਗਿਆ ਨਾ ਤੇ ਬੜਾ ਨੁਕਸਾਨ ਹੋ ਜਾਏਗਾ ਉਹ ਚੱਲਿਆ ਤੇ ਮੈਂ 4-5 ਵਾਰੀਆਂ ਸ਼ਬਰਾਤ ਤੇ ਪਾਟਾ ਨਹੀਂ ਪਿੰਨ ਕੱਢੀ ਹੋਣੀ ਹੈ ਨਾ ਪਿੰਨ ਕੱਢੀ ਹੋਣੀ ਹੈ ਇਹ ਤੇ ਉਹ ਲਤੀਫਾ ਹੋ ਗਿਆ ਨਾ ਇੱਕ ਪਿੰਡੋਂ ਟੁਰਿਆ ਸ਼ਹਿਰ ਆਇਆ ਪਿੰਡ ਦਾ ਬੰਦਾ ਜਰਾ ਸਿੱਧਾ ਹੁੰਦਾ ਵਿਚਾਰਾ ਪਿੰਡੂ ਸ਼ਹਿਰ ਆਇਆ ਉਹਨੂੰ 3 ਬੰਬ ਲੱਭ ਗਏ ਤਿੰਨ ਬੰਬ ਉਹਨੂੰ ਲੱਭ ਗਏ ਕਿਤੇ ਬਾਗ ਚੋਂ ਉਹਨੇ 3 ਕੋਟ ਦੇ ਖੀਸੇ ਚ ਪਾ ਲਏ ਹੁਣ ਤੁਰਿਆ ਜਾ ਰਿਹਾ ਪੇਂਡੂ ਇੱਕ ਬੰਬ ਦੀ ਪਿੰਨ ਕੱਢ ਕੇ ਦੰਦਾਂ 'ਚ ਫਿਰ ਲਾ ਪਿਆ ਕਹਿੰਦਾ ਬੜਾ ਮਜ਼ੇਦਾਰ ਆ ਵੀ ਬੰਬ ਬੜਾ ਮਜ਼ੇਦਾਰ ਆ ਅੱਗੋਂ ਇੱਕ ਬੰਦਾ ਮਿਲਿਆ ਪੜ੍ਹਿਆ ਲਿਖਿਆ ਉਹਨੇ ਕਿਹਾ ਭਾਈਆ ਉਹ ਜੇ ਬੰਬ ਚੱਲ ਗਿਆ ਤਾਂ ਫਿਰ ਤੇ ਪੇਂਡੂ ਕੀ ਕਹਿੰਦਾ ਲੈ ਚੱਲ ਗਿਆ ਤਾਂ ਫਿਰ ਇੱਕੋ ਹੀ ਆ 2 ਰੁਪਏ ਉਹਦੀ ਬੇਫਿਕਰੀ ਵੇਖੋ ਕੀ ਵੀਰਾ ਇੱਧਰ ਆ ਇੱਧਰ ਹੋ ਜਾ ਤਰ ਕਿੰਨੀ ਵਾਰੀ ਕਿਹਾ ਮੇਰੀ ਸਹੇਲੀ ਕਦੇ ਘਰ ਆਵੇ ਉਹਦੇ ਸਾਹਮਣੇ ਹੋ ਕੇ ਨਾ ਖੁਲਾ ਕਰ ਦੀ ਸ਼ੀਕਾ ਨਿਕਲ ਜਾਂਦੀ ਆ ਅੱਛਾ ਕੁੜੀ ਦੇ ਸਾਹਮਣੇ ਨਾ ਵੀਰਾ ਕਹੋ ਤੇ ਹੋਰ ਤੈਨੂੰ ਕੀ ਕਹਾਂ ਮਾਮਾ ਕਹਾਂ ਵੀਰੇ ਵੀਰੀ ਕਹਾਂਗੀ ਤੈਨੂੰ ਕੀ ਹੋਇਆ ਵੇ ਵੀਰ ਤੇਰਾ ਕੀ ਇਹ ਵੀਰ ਨੂੰ ਕੀ ਗੱਲ ਹੈ ਆ ਆ ਬੇਟੀ ਸੋਨੀ ਇਹਦੀ ਮੇਰੀ ਮਾਂ ਪਿਓ ਫਰੀਕਾ ਗਏ ਨਹੀਂ ਬਾਈਜਾਨ ਨੂੰ ਨਾ ਦਿਨਾਂ ਚ ਚਾਚਾ ਜੀ ਫੀਮ ਖਾਂਦਾ ਸੀ ਅੱਛਾ ਜੀ ਮੇਰਾ ਅੱਬਾ ਫੀਮ ਖਾਂਦਾ ਸੀ ਤੇ ਤੇਰੀ ਅੰਮੀ ਗਰਮਾ ਖਾਂਦੀ ਰਹੀ ਹੈ ਬਾਦਸ਼ਾਹ ਸਾਡੇ ਹੁਸਨ ਨੂੰ ਚੈਲੰਜ ਨਾ ਕਰੀ ਤੈਨੂੰ ਦੱਸੀ ਹੈ ਬਦਤਮੀਜ਼ੀ ਨਾ ਕਰ ਇੱਥੇ ਕੁੜੀਆਂ ਆਉਂਦੀਆਂ ਨੇ ਸਿਰ ਤੇ ਕੱਛਾ ਪਾ ਕੇ ਬੈਠਿਆ ਕਰ ਬੱਚਿਆਂ ਦੀ ਰੋਜ਼ੀ ਤੋਂ ਮਸਲਾ ਨਾ ਆਵੇ ਮੈਂ ਜੀ ਮੇਰੇ ਕੋਲ ਨਫ਼ਰਤ ਕਰ ਦਿਓ ਮੈਂ ਗੋਡੇ ਗੋਡੇ ਤੰਗ ਆ ਅੱਛਾ ਮੇਰਾ ਭੈਣ ਕਵੋ ਵੀ ਕਹੋ ਨਾ ਨਾ ਸਿਰ ਤੋਂ ਬੋਝ ਨਹੀਂ ਲਾਓ ਇੱਕ ਤਾਂ ਮੈਨੂੰ ਬੜਾ ਤੰਗ ਕੀਤਾ ਹੈ ਤੂੰ ਅੱਛਾ ਖਬਰਦਾਰ ਅਹੋ ਜੀ ਗੱਲ ਕੀਤੀ ਤੇ ਮੈਂ ਕੱਪ ਮਾਰ ਰਹੀ ਸਿਰ ਚ ਉਹ ਤਾਂ ਸਾਹਮਣੇ ਵੀਰ ਨਾ ਕਿਆ ਕਰ ਅੱਛਾ ਬਸ ਠੀਕ ਉਹ ਵੀ ਫਿਰ ਕਹਿਣ ਲੱਗ ਗਈ ਉਹਨੇ ਅੱਛਾ ਹਾਂ ਮਹੱਲੇ ਦੀ ਕੁੜੀਆਂ ਦੀ ਜ਼ੁਬਾਨ ਤੇ ਚੜ ਜਾਂਦਾ ਹੱਲ ਪੈ ਜਾਂਦੀ ਫਿਰ ਹੱਲ ਕੀ ਹੱਲ ਟ੍ਰੈਂਡ ਟ੍ਰੈਂਡ ਆ ਤੇਰੇ ਵਰਗਾ ਬੰਦਾ ਆਵੇ ਤੇ ਬੀਵੀਆਂ ਵੀ ਵੀਰ ਹੀ ਕਹਿੰਦੀਆਂ ਤੇਰੇ ਹਾਲ ਮੈਂ ਹੁਣੇ ਆਉਣਾ ਤੂੰ ਸਾਹ ਲੈ ਬਸ ਸਾਹ ਆਉਣ ਨਹੀਂ ਦਿਆ ਜਦੋਂ ਦਾ ਸਾਹ ਆਇਆ ਮੇਰਾ ਫੇਡੀ ਘੁੱਟਣ ਹੋਈ ਬੜਾ ਤੰਗ ਕੀਤਾ ਤੁਸੀਂ ਕਿਸੇ ਸ਼ਹੀ ਬੰਦ ਦਾ ਮੱਲੇ ਚਾਰਾ ਛੱਡਿਆ ਹੋਇਆ ਮੇਰੀ ਗੱਲ ਸੁਣ ਉਹ ਤੇਰਾ ਭਰਾ ਕਿਤੇ ਸ਼ੇਰ ਸ਼ਾਹ ਛੱਡੀਏ ਉਹ ਚਾਚਾ ਜੀ ਦੇ ਕਮਰੇ 'ਚ ਆ ਅਜਾ ਮੇਰੀ ਗੱਲ ਸੁਣ ਮੈਂ ਰੁਚਾ ਦੇ ਕੇ ਆਣੀ ਤੇ ਉੱਥੇ ਖਲੋ ਅੱਛਾ ਠੀਕ ਕੁਛ ਕਹਿਣਾ ਰਹੀ ਹੂੰ ਸਕੂਲੀ ਜਾਂਦਾ ਹੈ ਕੋ ਕੁਛ ਨਹੀਂ ਕਹਿਣਾ ਕੁਛ ਨਹੀਂ ਕਹਿਣਾ ਠੀਕ ਹੈ ਅੰਦਰ ਚਲੋ ਮੇਰੀ ਬੈਲੀ अच्छा तो तेरा ना शादी है आहो मेरा ना शादी है क्यों मेरा ना तलाक ही मेरा ना तलाक है मेरा ना मुड़ के ब्याह ही ये गले का ब्याह मेरा ना कड़ी मुड़ी है नहीं मो तेरा ना ब्याह है एवली में तो लड़ाई हो गई एवली में तो लड़ाई हो गई आ मैं डोली लौट के ला दे ਐ ਹੁਣ ਪਹੁੰਚਿਆ ਕੁੜੀ ਦਾ ਭਰਾ ਜਦੋਂ ਜਦੋਂ ਕੁਛ ਵੀ ਨਹੀਂ ਰਿਹਾ ਅੱਛਾ ਮੂੰਹ ਤੋਂ ਹੱਥ ਚੁੱਕ ਮੂੰਹ ਤੋਂ ਹੱਥ ਚੁੱਕ ਮੈਂ ਵੀ ਕਾਮ ਜੇ
सफर का साथी हंडा हंडा फोटो दिखा तेरी भी हुंदी है किथे फरनाल दे डब्बे ते यार इधर पहले मुकला की हो ओही ओही दस की दस एन वेख के अंदाजा हुंदा के पहले वक्तों च भी लोड शेडिंग हुंदी फिर बस फिर की जा दफा हो अपना हिस्सा लै ते जा बिस्ती का हिस्सा हां शहजादी मणी भैन तलाक ली कदों दी अहीं तां छड़ाई नहीं तू कौन माशाल्लाह लगदा टाइम से आपा कर तेरे प्यो कोल माल नहीं हुंदा कौन कहंदा तेरे प्यो कोल माल नहीं हुंदा ताई नू पैसे दिते हुंदे तेरा ए हाल ने ताई नू पैसे दिते हुंदे तेरा ए हाल ना हुंदा जिधर एडवांस गया सी उन्हें की चाक मार ली है चाक की एडी सफाई ना होया जेड़ा बकार है तो अल्लाह माफी दे नहीं ओ मैं फिर कमा सिगरेट काट हुणे कह लै फिर क्यों नहीं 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 ओए जाके नाई नू मिलो ए बाल एडे एडे लंबे कीते ने जा बाल कटवा उस नाई करो जिसे बच्चों ने तेरे मुंह से काम सीखा है और जिन्ने जिन्ने ये मुंह से काम सीखा है सारे लेले मुंडन डाए और तुसी अल्लाह दी शान वेखो लेले मुंड मुंड के बोल किथे डाए इदी ते शे बड़ी मुश्किल हुंदी हूं मुंह च किन्नो दियो ते शे हुंदी हूं और एडा भुखा ही कोल खलोता रहंदा जदों मेरी दाढ़ी मुंडने हुंदे ने तेरा अंगा भा किन्नो सुटी ना मेनू दे दे आए मैं दे दे आप इन्ना भुखा ही इन्ना दे सालन ते मक्खी बह गई मक्की दे पैर पूंज पूंज के रोटी खादी सी और जानवर दे नाल और लांतिया तू भी को खाया पिया कर ओए को सेहत बना सेहत एडा माड़ा हो गया है एदे वरगे निशान सड़कां ते बड़े हुंदे थल्ले लिखा हुंदा आगे पुल कमजोर है ते तेरे वरगी फोटो बनी हुंदी पुराने स्टेशन ते इस तरफ को जाए अगे जा ते अगे फेरे होई बैठा हुंदा आ भी क्या सिगरेट काट सिगरेट काट के पैसे काट चपेट मारते हो यानी सीधी चपेट मार देते हो वो दूजी चपेट मारते हो वो दूजी चपेट बच गई है तेरा खाना ओ भरा समझ के मारी है की हो गया चल भरा समझ के मैं समझ गया लड़न दिया हल ए जे लड़ गया ना थप्पड़ पै जाण के मैनू कुत्ता बनाया सी ना तू पिछे तेरे वर्गे बू नहीं होंगे भई भलवान के अड्डे से भौंकते ने बहू जी घर है मैं सूर नहीं आगा भाई असी तो शेर मल्या होया शेर भी जानवर ही हुंदा असी कोई गल नहीं और कोई शेर कहो हुण शेर केड़ा तेरे च शेर आया मैनू जी तेरे च ते लानते और तेरे च ते फिर लानत शेर एवी एवी शेर तेरे च पुत जम्मण मावा पर क्यों मैं डग मग डोल गई तेरी मां चंगी रही है बाल्टी लै गई छत डोल गई मैं डग मग डोल गई नवी रजाई सी कुत्ती फोल गई
बेटा अपनी नीयत बदलो तुसी हांडी बदलो
ਉਤੋਂ ਤੜਕਾ ਸਾਡੀ ਦਾਲ ਨੂੰ ਲੱਗਦਾ ਲੋਕੀ ਤੇ ਲਾਉਂਦੇ ਨੇ ਤੜਕਾ ਸਾਡੇ ਘਰ ਤੜਕਾ ਲੱਗਦਾ ਇਹ ਤੜਕਾ ਨਹੀਂ ਲਾਉਂਦੇ ਘਿਓ ਫੜ ਕੇ ਦਾਲ ਨੂੰ ਤਰਾਂਦੇ ਨੇ ਬਿਲਕੁਲ ਠੀਕ ਕਹਿੰਦੀ ਹੋ ਘਿਓ ਥੋੜਾ ਪਾਉਂਦੇ ਰਹੇ ਆ ਤੇ ਫਰਾਈ ਪੈਨ ਸੜ ਗਏ ਆ ਬਦਤਮੀਜ਼ੋ ਆ ਕੁਛ ਹਯਾ ਕਰੋ 10-10 ਸਾਲ ਹੋ ਗਏ ਨੇ ਤੁਹਾਨੂੰ ਮੈਟਰ ਚ ਬੈਠੇ ਸ਼ੁਕਰ ਕਰੋ ਇੱਕ ਥਾਂ ਤੇ ਟਿਕੇ ਆ ਅਸੀਂ ਲੋਕਾਂ ਦੀ ਔਲਾਦ ਵੇਖੋ ਔਰ ਨਾਲ ਦੇ ਮੁੰਡਾ ਨਹੀਂ ਕਦੇ 11ਵੀਂ ਚ ਕਦੇ 12ਵੀਂ ਚ ਕਦੇ 13ਵੀਂ ਸੁਣਿਆ ਮੈਂ ਕਰ ਲਿਆ ਕੋਈ ਤੇ ਪਾਗਲ 16ਵੀਂ ਚ ਡਰ ਜਾਂਦੇ ਆ ਦਾਲ ਖਾਣਾ ਕਿਤੇ ਮੱਧ ਮੱਚੀ ਹੈ ਪੜੋ ਪੜੋ ਵੱਡੀ ਤੇ ਕਦੀ ਕੁਰਬਾਨੀ ਦਿੱਤੀ ਜੇ ਪਿਛਲੀ ਵੱਡੀ ਤੇ ਮੈਂ ਕਿਹਾ ਆਪਾਂ ਜੀ ਕੁਰਬਾਨੀ ਦਿਓ ਔਰ ਕੁਰਬਾਨੀ ਦੇਣੀ ਹੈ ਦੇਣੀ ਕਿਉਂ ਨਹੀਂ ਤੇ ਕੀ ਕੀਤਾ ਨੇ ਦਾਲ ਦੀ ਬੋਰੀ ਲਿਆ ਕਹਿੰਦੇ ਨੇ ਬਿਸਮਿਲਲਾ ਹੈ ਅੱਲਾਹ ਵਿੱਚੋਂ ਅਜਰੀ ਕੱਢ ਕੇ ਸਾਨੂੰ ਖਵਾਤੀ ਦੌੜ ਜਾ ਤਾ ਹੋ ਜੋ ਹਰ ਵੇਲੇ ਲੜਦੇ ਰਹਿੰਦੇ ਹੋ ਇੱਥੇ ਇਹ ਤੇਰੀ ਵਜ੍ਹਾ ਨਾਲ ਬੋਲਣ ਦੇ ਮੇਰੀ ਨਾਲ ਮੇਰੀ ਵਜ੍ਹਾ ਨਾਲ ਕੀ ਬੋਲਣ ਦੇ ਨੇ ਹੈ ਦੇਖੀ ਫਿਰ ਨਾ ਆਹ ਮੈਂ ਕੀ ਕੀਤਾ ਉਹ ਹਯਾ ਕਰੀ ਮੇਰੇ ਕਰੋ ਨਾ ਪਾਇਆ ਕਰੋ ਕੰਮ ਤੇ ਤੇ ਔਲਾਦ ਵੱਡੀ ਹੋ ਗਈ ਹੁਣ ਤੇ ਸਾਨੂੰ ਦੁਆਣ ਚਾਹੀਦਾ ਬਿਲਕੁਲ ਭੈਣਾ ਭਲਾਵਾ ਆ ਰਹੀ ਹੈ ਅੱਬਾ ਜੀ ਮਾਧੁਰੀ ਇਹਦੂ ਚੰਗਾ ਸੀ 20000 ਜੰਮ ਲਈ ਮਾਸਟਰ ਜੀ ਹਾਂ ਜੀ ਮਾਂ ਤੇਰੀ ਵੇਲੇ ਬੇਮੌਕਾ ਹਾਏ ਕਰੀ ਤੁਸੀਂ ਮੈਂ ਕੀ ਕਿਹਾ ਜੀ ਤੁਹਾਨੂੰ ਹੈ ਕੀ ਕਹਿਤਾ ਮੈਂ ਤੁਹਾਨੂੰ ਕਹਿ ਕੀ ਸਕਣੀ ਹੈ ਕੁਛ ਵੀ ਨਹੀਂ ਖਬਰਦਾਰ ਮੇਰੇ ਅੱਗੇ ਬੋਲਣੀ ਹੁੰਨੀ ਹੈ ਨਹੀਂ ਜੀ ਮੇਰੇ ਪਰ ਲਤਾ ਦੌੜ ਛੱਡੀ ਹੈ ਨਹੀਂ ਜੀ ਮੇਰੇ ਕੀ ਮਜ਼ਾਕ ਤੇ ਮੈਂ ਤੁਹਾਡੇ ਅੱਗੇ ਬੋਲਾ ਖੁਦਾ ਦੀ ਕਸਮ ਮੈਂ ਤੇ ਕੁਛ ਵੀ ਨਹੀਂ ਤੇ ਕਿਹਾ ਤੁਸੀਂ ਕਹੋਗੇ ਗੁੱਸਾ ਕਰ ਜਾਂਦਾ ਮੇਰੀ ਹਰ ਗੱਲ ਤੇ ਕੁਛ ਨਹੀਂ ਕਿਹਾ ਤੂੰ ਕੁਛ ਵੀ ਨਹੀਂ ਕਿਹਾ ਇੱਥੇ ਹੀ ਆ ਮੈਂ ਤੈਨੂੰ ਮੈਂ ਦੱਸਦੀ ਆ ਮੈਂ ਤਾਂ ਕੁਛ ਵੀ ਨਹੀਂ ਕਿਹਾ ਕੁਛ ਵੀ ਨਹੀਂ ਕਿਉਂ ਨਹੀਂ ਕਿਹਾ ਹੁਣ ਤੂੰ ਕਹਿਣਾ ਹੀ ਛੱਡਤਾ ਕਹਿ ਕੇ ਬਕਵਾਸ ਕੀਤੀ ਸੀ ਮੈਂ ਇੱਥੇ ਹੀ ਆ ਯਾਰ ਦੋ ਮਿੰਟ ਦੂਜੇ ਦੇ ਥੱਲੇ ਲੱਗੇ ਹੋਏ ਮੈਂ ਇਸੇ ਕਰਕੇ ਵਿਆਹ ਨਹੀਂ ਕੀਤਾ ਅੱਛਾ ਨਾ ਵਰਕਸ਼ਾਪ ਦਾ ਕੰਮ ਸਿੱਖਿਆ ਕਿਉਂ ਗੱਡੀ ਥੱਲੇ ਵੜਨਾ ਪੈਂਦਾ ਸੀ ਨਾ ਦੇਖੋ ਬੱਚਾ ਡਿਓਟਾ ਦੇ ਥੱਲੇ ਨਹੀਂ ਲੱਗਾ ਮੈਂ ਤੇਰੇ ਕੋਲੋਂ ਬਿਸਤ ਹੁੰਦੀ ਇਹ ਗੱਲ ਸੁਣੋ ਜੀ ਮੇਰੇ ਤੇ ਗੱਲ ਗੱਲ ਤੇ ਰੋਕ ਨਾ ਪਾਇਆ ਕਰੋ ਤੁਸੀਂ ਸੁਣਿਆ ਮੈਂ ਕੋਈ ਡਰਦੀ ਨਹੀਂ ਤੁਹਾਡੇ ਕੋਲੋਂ ਚਲੋ ਜਾ ਆਰਾਮ ਨਾਲ ਕੀ ਕਹਿਣਾ ਤੁਸੀਂ ਮੈਨੂੰ ਕੁਛ ਨਹੀਂ ਮੈਂ ਜਾ ਰਹੀ ਖਬਰਦਾਰ ਜੀ ਅਦਰ ਆਏ ਤੇ ਹਾਂ ਇਹ ਤੁਹਾਨੂੰ ਨਹੀਂ ਮੈਂ ਤਿੰਨ ਦੱਸਦੀ ਹਾਂ ਮੈਂ ਨਹੀਂ ਆਉਂਦੀ ਚਲ ਜਾ ਦੌੜ ਜਾ ਉਧਰ ਮੈਨੂੰ ਬੁਲਾਓ ਕਿਹਨੇ ਤਾਂ ਮੈਂ ਕੋਈ ਨਹੀਂ ਜਾਣਾ ਮੈਂ ਸਭ ਲਈ ਬੁਲਾਣਾ ਮੈਂ ਨਹੀਂ ਜਾਣਾ ਮੈਂ ਬੁਲਾਉਂਦਾ ਫਿਰ ਨਾ ਬੰਦੇ ਨੂੰ ਆਪ ਸਮਝ ਆਉਣੀ ਚਾਹੀਦੀ ਹੈ ਮੈਂ ਕਿਉਂ ਬੁਲਾਣਾ ਮੇਰਾ ਬਟਨਾਂ ਨੂੰ ਹੱਥ ਨਹੀਂ ਪਹੁੰਚਦਾ ਜਰਾ ਪੱਖਾ ਚਲਾਇਆ ਚਾਚੀ
ਜਾਨੀ ਆ। ਚਲ ਚੰਗਾ ਮੈਂ ਸਬਜ਼ੀ ਮੰਗਾ ਛੱਡਾਂ ਕਿ ਤਿਆਰ ਹੈ ਪਕਾ ਦੇਣੀ। ਠੀਕ ਹੈ ਚਾਚੀ। ਮਾਸਟਰ ਜੀ ਓ ਚਾਚਾ ਤੂੰ ਵੀ ਹਰ ਵੇਲੇ ਮਹੱਲੇ 'ਚ ਖੁੱਤੀਆਂ ਕਰਦਾ ਰਹਿੰਦਾ। ਵਾਹ ਸਾਰ ਮਾਸਟਰ ਜੀ ਆ ਬੋਲਿਆ ਖੈਰ ਇਹ ਕਦੋਂ ਰੌਲਾ ਪਾਇਆ ਤੂੰ ਬੜੀ ਦਿਨਾਂ ਬਾਅਦ ਸ਼ਕਲ ਵਿਖਾਈ ਆ ਬਹਿ ਗਿਆ। ਬਹਿਣਾ ਕੀ ਹੈ ਮਾਸਟਰ ਜੀ ਜਿਹਦੀ ਕਿਸਮਤ ਦੀ ਦਲਦਲ 'ਚ ਬਹਿ ਗਈ ਹੋਵੇ ਉਸ ਵਿਚਾਰੇ ਨੇ ਕੀ ਬਹਿਣਾ ਕੀ ਹੌਕੇ ਭਰਨ ਲੱਗ ਪਿਆ ਬਹਿ ਗਿਆ। ਮਾਸਟਰ ਜੀ ਗੁੱਲੂ ਕੰਢਿਆ ਰਹੀ ਆ ਉਹ ਜਿਹੜਾ ਸੱਗੀ ਚਾਚੀ ਨੂੰ ਲੈ ਕੇ ਨੱਸ ਗਿਆ ਸੀ ਮੈਂ ਕਿੰਨੀ ਜਾਣਦਾ ਮਹੱਲੇ 'ਚ ਚਾਚੀ ਉਹਦੀ ਦੀ ਦੌੜ ਬਹੁਤੀ ਸੀ ਉਹ ਹੋਰ ਕਿਸੇ ਨਾਲ ਨੱਸ ਗਈ। ਉਹਦਾ ਪੁੱਤਰ ਨਹੀਂ ਟੀਨਾ ਇਹ ਆਹੋ ਜਿਹੜਾ ਪਾਊਡਰ ਵੇਚਦਾ ਨਾ ਮੁਰਾਦ ਨੇ ਅੱਲੇ ਅੱਧੇ ਮਹੱਲੇ ਨੂੰ ਉਹਨੇ ਹੀ ਲਾਈ ਪਾਊਡਰ ਸਮਝਿਆ ਮੈਂ ਉਹਨੇ ਕੋਈ ਨਵਾਂ ਕੰਮ ਹਾਇਆ ਹੈ ਹੁਣ ਉਹਨੇ ਉਹ ਕੀਤਾ ਮਾਸਟਰ ਜੀ ਉਹ ਕਰਦਾ ਹੂੰ ਮੇਰੀ ਸਾਰੀ ਜ਼ਿੰਦਗੀ ਦੀ ਸ਼ਰਾਫਤ ਨੂੰ ਸੰਨ ਲਾ ਕੇ ਕੱਢ ਕੇ ਲੈ ਗਿਆ। ਉਹ ਕੀ ਬੋਲੀਆਂ ਬੁਝਾਉਣ ਡਿਆ ਖੋਲ ਕੇ ਗੱਲ ਤੇ ਘਰ ਸਮਝੇ ਨਹੀਂ ਮਾਸਟਰ ਜੀ ਹਾਂ ਉਹਨੇ ਗੁੱਡੋ ਨੂੰ ਅਗਵਾ ਕਰ ਲਿਆ ਤੇ ਸ਼ਹਿਰ 'ਚ ਮਕਾਨ 'ਚ ਰੱਖਿਆ ਸੀ ਮੈਂ ਉਹਦੇ ਪਿਓ ਨਾਲ ਗੱਲ ਕੀਤੀ ਸੀ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ ਮਾਸਟਰ ਜੀ। ਉਹ ਗੁੱਲੂ ਕੰਢੇ ਵਾਲਾ ਕੀ ਆਉਂਦਾ ਜੀ ਉਹਦਾ ਮੈਂ ਕੁਛ ਨਹੀਂ ਕਰ ਸਕਦਾ ਮੈਂ ਕਿਹਾ ਚੱਲ ਤੂੰ ਉਹਦਾ ਨਿਕਾਹ ਹੀ ਪੜਾ ਦੇ ਕਹਿੰਦਾ ਉਤਲ ਗਈਆਂ ਦੇ ਨਿਕਾਹ ਨਹੀਂ ਪੜਾਏ ਜਾਂਦੇ ਹੁਣ ਉਹਦਾ ਅਖੀਰ ਕਜਰਾ ਦਾ ਕੋਠਾ ਹੁੰਦਾ। ਹੌਸਲਾ ਕਰ ਥਾਣੇ ਪਰਚਾ ਦਰਜ ਕਰਾਇਆ ਹੀ ਤਿੰਨ ਵਾਰੀ ਗਿਆ ਥਾਣੇ ਮਾਸਟਰ ਜੀ ਅੱਗੋਂ ਬੋਲੀਆਂ ਮਾਸਟਰ ਨੇ ਮਜ਼ਾਕ ਕਰਕੇ ਕੱਟ ਛੱਡਦੇ ਨੇ ਥਾਣੇ ਆਹ ਮੇਰੇ ਨਾਲ ਮਾਈ ਵੇਖ ਨਾ ਗੁਰੂ ਕੰਡੇ ਵਾਲੇ ਤੇ ਪਰਚਾ ਹੁੰਦਾ ਕਿ ਨਹੀਂ ਸ਼ਾਮੋ ਪਹਿਲੇ ਬਾਵਾ ਪੱਤਰ ਗਿਆ ਫਿਰ ਨਾ ਤੋਂ ਹੌਸਲਾ ਫੜ ਪੈਂਚਰ ਚੈੱਕ ਕਰਨਾ ਤੁਹਾਡੀਆਂ ਇੱਟਾਂ ਚੋਰੀ ਕਰਨ ਡਿਆ ਸੀ ਨਾਈਆਂ ਦੀ ਹੱਟੀ ਤੇ ਮੈਨੂੰ ਕਹਿੰਦੇ ਮੇਰੀ ਸ਼ਕਲ ਸ਼ਾਹਿਦ ਨਾਲ ਨਹੀਂ ਮਿਲਦੀ ਇੱਟਾਂ ਕੀ ਚੋਰੀ ਕੀਤੀਆਂ ਨੇ ਉਹ ਭਾਜੀ ਮੈਂ ਚੋਰੀ ਨਹੀਂ ਕੀਤੀ ਹੋਰ ਉਹ ਤੁਹਾਡੇ ਮੁੰਡੇ ਨੇ ਦੋ ਅੱਕੂ ਦੇ ਬੋਬੀ ਉਹਨਾਂ ਮੇਰੇ ਕੇ 650 ਦੀਆਂ ਵੇਚੀਆਂ ਨੇ ਜੀ ਤੂੰ ਬਾਹਰ ਤੈਨੂੰ ਪੜ੍ਹਨਾ ਚਾਹੀਦਾ ਜਪਾਨੀਆਂ ਨੂੰ ਜਿਹੜੇ ਤਰੱਕੀ ਕਰਨ ਡਏ ਨੇ ਕਿਉਂ ਕੋਰੀਅਨ ਨੂੰ ਪੜ੍ਹਨਾ ਚਾਹੀਦਾ ਫਰਾਂਸ ਨੂੰ ਪੜ੍ਹਨਾ ਚਾਹੀਦਾ ਜਿੱਥੇ ਜਹਾਜ਼ ਬਣਦੇ ਨੇ ਬੇਵਕੂਫਾ ਜਹਾਜ਼ ਪਾਕਿਸਤਾਨ 'ਚ ਵੀ ਬਣਦੇ ਨੇ ਇੱਥੇ ਹੱਥ ਵਾਲੇ ਜਹਾਜ਼ ਬਣਦੇ ਜੇ ਤੂੰ ਚਾਰ ਜਮਾਤਾਂ ਪੜ੍ਹ ਜੇ ਤੇ ਤੁਹਾਨੂੰ ਪਤਾ ਹੋਵੇ ਨਾ ਕਿ ਇੱਥੇ ਵੀ ਸਹੀ ਜਹਾਜ਼ ਬਣਦੇ ਨੇ ਪਾ ਮੈਂ ਤੇ ਅਨਾਰਕਲੀ ਵੇਖੇ ਨੇ ਸ਼ਿਪ ਟੱਪ 'ਚ ਚੱਲਣ ਨੇ ਤੇ ਮੈਂ ਵੀ ਤੁਹਾਡੇ ਤੋਂ ਹਿਸਾਬ ਪੂਰਾ ਲੈਣਾ ਸਾਰੇ ਭੈਣ ਭਰਾ ਚੰਗੇ ਭਲੇ ਨੇ ਜਾਨ ਖਾਦੀ ਹੋ ਗਿਆ ਰਾਣੇ ਮੈਂ ਕੋਲ ਗੱਡੀਆਂ ਆਣ ਕੇ ਰੋਕ ਦੀਆਂ
ਮੇਰੀਆਂ ਗੱਲਾਂ ਔਰਤ ਵਾਲੀਆਂ ਨੇ ਹੱਥ ਮੇਰਾ ਭਾਈ ਵਾਲਾ ਹੀ ਇਹ ਆਮ ਅਮੈਰੀਕਨ ਸਿੰਗਰ ਉਹ ਕਿੱਦੇ ਪਾਪਾ ਕੀ ਦੱਸਦੀ ਆ ਮਟਿਆਰੇ ਉਹ ਕਹ ਚੰਗਾ ਜਿਹਾ ਆਪਣੇ ਜਿਹਾ ਦੇਖ ਕੇ ਤੇ ਦੋ ਚਾਰ ਕੰਦੇ ਪੜਾ ਛਾ ਉਹ ਇੱਕ ਸਿੰਗਰ ਦਾ ਕਸ਼ ਵੀ ਲਵਾ ਤੇ ਸਿੰਗਰ ਦੀ ਚੰਗੀ ਦੇਵਾ ਮਾਸ਼ਾਅੱਲਾ ਭਾਈਜਾਨ ਸੁਲਤਾਨ ਰਾਏ ਦੇ ਬੱਚੇ ਕਿਡੋ ਆਏ ਹੋਏ ਕੀ ਲੈਣਾ ਹੈ ਨਸ਼ਾ ਉਹਨਾਂ ਗਰੀਬਾਂ ਨੂੰ ਫਰੰਟ ਦਿਖਾ ਐ ਕ੍ਰੋਸ ਐ ਉਧਰ ਐਂ ਕਰਕੇ ਖਲੋਤਾ ਸਰ ਮੇਰਾ ਸਾਹਮਣਾ ਹੈ ਸਰ ਮੇਰਾ ਸਾਹਮਣਾ ਇਹ ਚੀਜ਼ਾਂ ਅਨਾਰ ਕੇ ਨਹੀਂ ਵੇਖਦੀ ਵਿੱਚ ਤੀਲਾ ਦਿੱਤਾ ਉਹਨੇ ਪਹਿਲਾਂ ਆਮ ਬਣਾਇਆ ਉਹਨੇ ਕਿਤੇ ਲਾਈ ਇੱਕ ਸਿਗਰਟ ਦੀ ਡੱਬੀ ਦੇ ਜਵਾਨਾ ਕੀ ਸਿਗਰਟ ਦੀ ਡੱਬੀ ਦੇ ਸਿਗਰਟ ਚਾਹੀਦੇ ਨੇ ਮੈਂ ਤੈਨੂੰ ਹੁਣੀ ਸਿਗਰਟ ਲਿਆ ਕੇ ਦਿੰਨਾ ਮਰ ਜਾਣਿਆ ਮੈਂ ਲੈ ਕੇ ਆਣਾ ਗੁੱਡ ਫਲੈਗ ਆਪਕੇ ਲਈ ਆਪਕੇ ਬੱਚੋਂ ਕੇ ਲਈ ਇਹ ਗੁੱਡ ਫਲੈਗ ਮੇਰੇ ਆ ਫੜਾ ਹੈ ਗੁੱਡ ਫਲੈਗ ਫੜਾ ਸਿਗਰਟ ਮੁਬਾਰਕ ਹੋਵੇ ਵੀ ਬੜੀ ਕਾਕੀ ਪਈ ਤੈਨੂੰ ਅੱਜ ਬੜਾ ਮੁਸ਼ਕਲ ਗਾਕਸ ਚੱਲ ਅੱਲਾ ਰੋਜ਼ੀ ਦੇਵੇ ਭਾਈ ਦਵਾਈ ਲੈ ਲਈ ਹੌਸਲਾ ਦੇ ਉਹ ਅਲਾ ਗੱਲ ਸੁਣ ਹਾਂ ਤੁਰ ਫਿਟਾ ਮੂੰਹ ਤੁਰ ਫਿਟਾ ਵੇਲਾ ਹੋਵੇ ਨਾ ਜਦੋਂ ਹਾਂ ਤੇ ਮਰ ਜਾਈ ਤੈਨੂੰ ਪਤਾ ਹੀ ਨਹੀਂ ਮੈਂ ਤੇਰੇ ਘਰਦਿਆਂ ਤੇ ਮਰਿਆ ਪਿਆ ਹਾਏ ਹਾਏ ਜੰਗਲੀ ਕਬੂਤਰ ਕਿੱਧਰ ਚਲਾ ਗਿਆ आप चला जाए ਜੋ ਗੱਲ ਤੇ ਠੀਕ ਹੈ ਪਰ ਤੁਸੀਂ ਇਸ ਤਰ੍ਹਾਂ ਕੀ ਬੋਲ ਰਹੇ ਹੋ ਗੁੱਸੇ ਕਿਉਂ ਮੇਰੀ ਮਰਜ਼ੀ ਮੈਂ ਜਿਸ ਤਰ੍ਹਾਂ ਮਰਜ਼ੀ ਬੋਲਾਂ ਕਰਦਾ ਕੀ ਜੰਗਲੀ ਕਬੂਤਰ ਤੁਹਾਨੂੰ ਵੀ ਕੋਈ ਹੱਕ ਨਹੀਂ ਜੀ ਕਿਸੇ ਸ਼ਰੀਫ ਆਦਮੀ ਨੂੰ ਜੰਗਲੀ ਕਬੂਤਰ ਕਹਿਣ ਦਾ ਵੇ ਕੋਈ ਗੱਲ ਤੇ ਨਹੀਂ ਇਹ ਤੇ ਕਿਸੇ ਮਾਸੂਮ ਜਿਹੇ ਆਦਮੀ ਨੂੰ ਪਿਆਰ ਨਾਲ ਕਿਹਾ ਜਾਂਦਾ ਪਰ ਮੈਨੂੰ ਇਹੋ ਜੀ ਤਾਰੀਫ ਦੀ ਕੋਈ ਜ਼ਰੂਰਤ ਨਹੀਂ ਜੀ ਤੇ ਠੀਕ ਹੈ ਇਹ ਮੇਰਾ ਘਰ ਹੈ ਮੇਰੀ ਮਰਜ਼ੀ ਮੈਂ ਗੁੱਸੇ ਨਾਲ ਬੋਲਾਂ ਕਿ ਪਿਆਰ ਨਾਲ ਬੋਲਾਂ ਜੇ ਤੇਰੀ ਇੱਥੇ ਮਰਜ਼ੀ ਨਹੀਂ ਤੇ ਨਾ ਆਇਆ ਕਰ ਜਨਾਬ ਮੈਂ ਇੱਥੇ ਪੜਨ ਲਈ ਆਣਾ ਤੇ ਠੀਕ ਹੈ ਕਿ ਤੂੰ ਹੋਰ ਜਾ ਕੇ ਪੜਨਾ ਸਿੱਖ ਕਰ ਲਿੱਤਾ ਹੈ ਦੇਖੋ ਜੇ ਮੈਂ ਮਾਸਟਰ ਰੋਗਲ ਨਹੀਂ ਪੜਾਂਗਾ ਮੈਂ ਫੇਲ ਹੋ ਜਾਗਾ ਇਮਤਿਹਾਨ ਚ ਮੇਰੀ ਮਜਬੂਰੀ ਹੈ ਤੇ ਠੀਕ ਹੈ ਫਿਰ ਮੇਰੀ ਵੀ ਕੋਈ ਮਜਬੂਰੀ ਹੈ ਉਹ ਕੀ ਜੀ ਮੈਨੂੰ ਲੱਗਦਾ ਹੈ ਕਿ ਮੈਨੂੰ ਇਸ਼ਕ ਦੀ ਬਿਮਾਰੀ ਲੱਗ ਗਈ ਹੈ ਇਹਦੇ ਨਾਲ ਵਿਆਹ ਨਾ ਕਰੀ ਕਿਉਂ ਬਈ ਕਿਉਂ ਨਾ ਕਰ ਮੈਂ ਤੇਰਾ ਰਿਸ਼ਤਾ ਕਰਵਾਉਣਾ ਸੋਨਿਆ ਉਹ ਕਿੱਥੇ ਕਰਵਾਏਗਾ ਮੁੰਡਾ ਵੈਲਡਿੰਗ ਦਾ ਕੰਮ ਕਰਦਾ ਹੈ ਸ਼ਰਮਿੰਦਾ ਜਿਹਾ ਕਰ ਗਏ ਉਹ ਮੈਂ ਕਹਿੰਦੀ ਸਾਂ ਕਿ ਮੈਨੂੰ ਇਸ਼ਕ ਦੀ ਬਿਮਾਰੀ ਲੱਗ ਗਈ ਮੈਂ ਨੁਕਰ ਵਾਲੇ ਡਾਕਟਰ ਨੂੰ ਕਰਨਾ ਉਹਨੂੰ ਚੈੱਕ ਕਰਾਓ ਮੇਰੇ ਘਰ ਦੇ ਤੂੰ ਸ਼ੇਰਸ਼ਾ ਪਾਗਲ ਕਿਆ ਮੈਂ ਉਹਨੂੰ ਤਾਂ ਮਿਲ ਕੇ ਕਰ ਜਾਵੇ ਤੂੰ ਬਾਹਰ ਕਿਉਂ ਨਹੀਂ ਜਰਾ ਸੋਰ ਸਲਾਈ ਮੈਂ ਸੁਣ ਮੈਂ ਬਾਹਰ ਕਿਉਂ ਨਹੀਂ ਕਿਧਰ ਗਿਆ ਪਿਤਾ ਜੀ ਬਾਹਰ ਨਹੀਂ ਨਹੀਂ ਨਾ ਮੁਸ਼ਕਿਲ ਦਾ ਟਾਈਮ ਕੱਢ ਕੇ ਮੈਂ ਗੱਲ ਕਰਨੀ ਆ ਤੇ ਆਦ ਵੀ ਆ ਕੇ ਸਾਰਾ ਕੰਮ ਖਰਾਬ ਕਰ ਦਿੰਦਾ ਹੈ ਤੂੰ ਮੈਂ ਕਹੋਗੀ ਤੈਨੂੰ ਫਿਰ ਬੁਲਾਣੀ ਮੈਂ ਤੇਰੇ ਨਾਲ ਕੋਈ ਨਹੀਂ ਹੋਏਗਾ ਆ ਜਾ ਮੋਚਾ ਕਰਕੇ ਸ਼ੁਕਰ ਹੈ ਮੇਰੇ ਆਉਂਦਾ ਇੱਥੇ ਕੋਈ ਨਹੀਂ
पागल मेरा दिल भी पागल कट पैसे
ਕੀ ਕੱਢ ਵੈਸੇ ਮੈਂ ਕੱਢ ਮੇਰੀ ਗੱਲ ਸੁਣ ਇੱਟਾਂ ਗਈਆਂ ਨੇ ਵਿੱਕ ਜੇ ਆਪੇ ਨੂੰ ਪਤਾ ਲੱਗ ਗਿਆ ਤੇਰੀ ਇੱਟ ਭੰਨ ਦੇਣੀ ਹੂ ਉਹ ਤੂੰ ਪੈਸੇ ਕੱਢ ਲੋ ਜੀ ਭਰਾ ਜੀ ਪੈਸੇ ਬਚੇ ਨੇ 150 ਰੁਪਈਆ ਇਹ 100 ਤੁਸੀਂ ਰੱਖੋ ਉਹ 100 ਉਹ ਪਾਗਲਾ ਗਿਣਦੇ ਸਹੀ ਕੀ ਹੈ ਇਹ ਕਿੰਨੀ ਹੈ 50 ਇਹ ਕਿੰਨੀ ਹੈ 50 ਕਿੰਨੇ ਹੋ ਗਏ 100 ਰੱਖ ਫਿਰ ਇਹ ਕਿੰਨੇ ਕਿੰਨੇ ਦੇ ਇਹ 2 ਪੰਜੀਆਂ ਪੰਜੀਆਂ ਆ ਤੂੰ 100 ਦਾ ਰੱਖਣਾ 2 ਪੰਜੀਆਂ ਦੇ ਮੁੰਡੇ ਇਹਨੇ 2 ਪੰਜੀਆਂ ਦੇ ਮੇਰੇ ਕੋਲ ਰਹਿੰਦੇ ਇੱਕ ਗੰਜੀ ਤੇਰੇ ਕੋਲ ਗੱਲ ਸੁਣ ਬੇਬੇ ਨੂੰ ਮਾਹੀ ਪਤਾ ਲੱਗ ਜਾਏ ਅੱਬੇ ਨੂੰ ਨਾ ਪਤਾ ਲੱਗੇ ਤੈਨੂੰ ਪਤਾ ਆਪਾਂ ਅੱਬੇ ਨੇ ਸੋਟੀ ਲਾ ਕੇ ਰੱਖੀ ਹੁੰਦੀ ਸਾਡੇ ਹੱਥ ਤੇ ਉਹ ਪਤਾ ਹੀ ਨਹੀਂ ਕਿਸੇ ਨੂੰ ਲੱਗਣਾ ਉਹ ਨਾ ਹੋਵੇ ਕਿਧਰੇ ਪਿੰਜ ਪੈ ਇਹ ਭੱਲੇ ਹੋ ਸਾਹ ਕਰੋ ਵੇ ਤੁਹਾਡਾ ਪੇੜਾ ਕਰਕ ਵੇ ਤੁਹਾਡਾ ਖਾਨਾ ਖਰਾਬ ਹੈ ਟੁੱਟ ਪਿਆੜਿਓ ਮੇਰੀ 1000 ਰੁਪਏ ਦੀ ਕਸਾਡੇ ਜੇ ਕੁਝ ਵੇਚ ਆਇਓ ਤੁਹਾਂ 700 ਚ ਵੇਚਣੀ ਸੀ ਵੇ ਵੇ ਤਰਕੋ ਨੇ ਤੂੰ ਤੇ ਮੇਰੇ ਨਾਲ ਗੱਲ ਨਾ ਕਰਿਆ ਕਰ ਅੱਜ ਤੇ ਮੈਂ ਤੁਹਾਡੀਆਂ ਟੰਗਾ ਤੁੜਾ ਦੇਣੀਆਂ ਵੇ ਵੇ ਸਾਨੂੰ ਮਾਫ ਕਰ ਦੇ ਤੁਸੀਂ ਲੋਕਾਂ ਨੇ ਬਹੁਤ ਨੱਕ ਧਮ ਕੀਤਾ ਹੋਇਆ ਮੇਰਾ ਹਰਾਮ ਖੋਰਾ ਬੇਬੇ ਮੇਰੀ ਗੱਲ ਸੁਣ ਹਾਂ ਇਹ ਥੋੜੇ ਨੇ ਪੈਸੇ ਬਚੇ ਇਹ ਰੱਖ ਲਾ ਖੁਦਾ ਦਾ ਵਾਸਤੇ ਬਾਕੀ ਦੇ ਕਿੱਥੇ ਨੇ ਉਹ ਬਾਕੀ ਦੇ ਅਸੀਂ ਨਾ ਗੁੱਲੂ ਕੰਡੇ ਵਾਲੇ ਦੇ ਪੈਸੇ ਦੇਣੇ ਸਨ ਉਹ ਆਂਦੇ ਜਾਂਦੇ ਆ ਵੀ ਬਾਸਾ ਮਾਰਦਾ ਰਹਿੰਦਾ ਸੀ ਮੈਂ ਕਿਹਾ ਯਾਰ ਐਸੇ ਪੂਜਾ ਬੋਲ ਦੇ ਨੂੰ ਮੈਂ ਬੜਾ ਵਧੀਆ ਕੀਤਾ ਤੂੰ ਇਸ ਘਰ ਦਾ ਵੱਡਾ ਘਰ ਤਾਂ ਹੋ ਗਿਆ ਵੇ ਜਦੋਂ ਤੇ ਜੰਮੇ ਆ ਕੱਲ ਫੜ ਲਓ ਕੁੱਕੜ ਬਣ ਜਾ ਕੁੱਕੜ ਕੁੱਕੜ ਮਾਰ ਦੇਸੀ ਕਿਵੇਂ ਲੱਗਦੀ ਅੱਬਾ ਆਂਦੇ ਹੀ ਬਚਾ ਲੈ ਬੇਬੇ ਕੱਲ ਫੜ ਲੈ ਜਾ ਬਚਣਾ ਹੀ ਤੇ ਉਹ ਠੀਕ ਹੈ ਮੈਂ ਜਲ ਕੁੱਕੜ ਬਣਨਾ ਜਦੋਂ ਅੱਬਾ ਆਏਗਾ ਉੱਡ ਜਾਵਾਂਗਾ ਉਹਦੀ ਪੂਛਣ ਉੱਤੇ ਹੁੰਦੀ ਗੱਲ ਬੇਬੇ ਇਧਰੋਂ ਦੀ ਮਾਫ ਕਰ ਦੇ ਅਸਲਾਮ ਅਲੈਕੁਮ ਅੱਬਾ ਜੀ ਇਹਨਾਂ ਫੇਰ ਕੋ ਕੰਮ ਵਹਾਇਆ ਨਹੀਂ ਜੀ ਉਹ ਬਸ ਹੁਣ ਕੀ ਦੱਸਾਂ ਮੈਂ ਤੁਹਾਨੂੰ ਇੱਕ ਤਾਂ ਤੂੰ ਮੈਨੂੰ ਗੱਲ ਪੂਰੀ ਨਹੀਂ ਦੱਸਦੀ ਗੱਲ ਵਿੱਚੋਂ ਵਿੱਚ ਪੀ ਜਾਂਦੀ ਐ ਇਸੇ ਤਰ੍ਹਾਂ ਬਾਲ ਖਰਾਬ ਹੋਣ ਦੇ ਅੰਮਾ ਕਿਉਂ ਛੁਪਾਨੀ ਤੂੰ ਗੱਲਾਂ ਆ ਤੂੰ ਦੱਸਦੀ ਕਿਉਂ ਨਹੀਂ ਅੱਬੇ ਨੂੰ ਅੱਬਾ ਜੀ ਦਰਸਲ ਅੰਮਾ ਮੇਰੀ ਸ਼ਾਦੀ ਕਰਨਾ ਚਾਹੁੰਦੀ ਤੇਰੀ ਸ਼ਾਦੀ ਕਿਸ ਤਰ੍ਹਾਂ ਹੋਣੀ ਐ ਸੇਰਾ ਨਾਲ ਵਾਲੇ ਨੂੰ ਫੜਾਣਾ ਜੀ ਕੋਈ ਗੱਲ ਨਹੀਂ ਤੁਸੀਂ ਵੀ ਤੇ ਨਾਲ ਹੀ ਹੋਣਾ ਇੱਧਰ ਇੱਧਰ ਰਿਆ ਕਰੋ ਉਹਦੇ ਨਾਲ ਵੱਜਿਆ ਤੇ ਦੋਵੇਂ ਬਾੜ ਜਾਓਗੇ ਓਏ ਅੱਬਾ ਜੀ ਇਹ ਵੀ ਤੁਹਾਡੇ ਕੰਮ ਐ ਨਹੀਂ ਨਹੀਂ ਇਹ ਕਿਸੇ ਨਾਈ ਦਾ ਕੰਮ ਹੈ ਨਹੀਂ ਨਹੀਂ ਇਹ ਮੈਨੂੰ ਹਿੰਮਤ ਕਰਨੀ ਪਈ ਓ ਜੀ ਓ ਜਿਹੜੀਆਂ ਤੁਸੀਂ ਇੱਟਾਂ ਨਹੀਂ ਸੀ ਮੰਗਵਾਈਆਂ ਉਹ ਮਰ ਗਏ ਓ ਯਾਰ ਇੱਕ ਮਿੰਟ ਓ ਤੈਨੂੰ ਕੀ ਆਖਿਆ ਬਦੋਨਾ ਕਿ ਉਹ ਲੈ ਕੇ ਨਾ ਕੁਕਿੰਗ ਨਾਲ ਓ ਜੀ ਕਦੀ ਕਿ ਉਹ ਆਦੇ ਕਦੀ ਕੁਕਿੰਗ ਨਾਲ ਕੁਕਿੰਗ ਆਵੇ ਆ ਹੋਏ ਮਜ਼ੋਨਾ ਕੁਕਿੰਗ ਨਾਲ ਬੇਵਕੂਫਾ ਮੈਨੂੰ ਮੇਰੇ ਯਾਰ ਨੇ ਜਾਂ ਮੇਰੀ ਨਹੀਂ ਸੀ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਕਿ ਫਿਰ ਤਾਂ ਖਿਆਲ ਕਰਿਆ ਕਰੋ ਉਸ ਤਾਂ ਦੇ ਰਕਮ ਵਿੱਚ ਹੁੰਦੇ ਰਹਿੰਦੇ ਉਹ ਕੋਕੇ ਕਾਹ ਖਾ ਮਿਹਰਬਾਨੀ ਤੇਰੀ ਆ ਨਾ ਵੇ ਇਹ ਮੈਂ ਕਿਹਾ ਪੈਸੇ ਜੁਮੇ ਵਾਲੇ ਦੇਣ ਪਿਛਲੇ ਜੁਮੇ ਨੂੰ ਇਹੋ ਹੀ ਕਿਹਾ ਸੀ ਉਹ ਹਾਂ ਸਾਨੂੰ ਜੁਮੇ ਨੂੰ ਜ਼ਕਾਤ ਆਉਂਦੀ ਹੈ ਪਿਛਲੇ ਜੁਮੇ ਅਸੀਂ ਸੁੱਤੇ ਰਹੇ ਹਾਂ ਹੁਣ ਇਹਦੇ ਸਾਡਾ ਕੀ ਕਸੂਰ ਹੈ ਉਸ ਤੋਂ ਪਿਛਲੇ ਜੁਮੇ ਵੀ ਨਹੀਂ ਦਿੱਤਾ ਤੁਸੀਂ ਉਸ ਤੋਂ ਪਿਛਲੇ ਜੁਮੇ ਅਸੀਂ ਪਿਛਲੇ ਅੰਦਰ ਬੈਠੇ ਹਾਂ ਕੀ ਕਰੀਏ ਉਹ ਬਾਈ ਛੇ ਛੇ ਦਿਨ ਅੰਦਰ ਖੜੋ ਮੈਂ ਇਹਨੂੰ ਲਾ ਲਗੇ ਹਾਂ ਦਿੱਲੀ ਦੀਆਂ ਲੱਗੀਆਂ ਜਾਣਨਾ ਮੇਰਾ ਪਿਆਰ ਪਹਿਚਾਣਨਾ ਕਮਲੀ ਓਏ ਮੁਟਿਆਰ ਹਾਣ ਦੀ ਕਮਲੀ ਓਏ ਮੁਟਿਆਰ ਹਾਣ ਦੀ ਤੰਗੜਦਾ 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 ਨਾ ਹੈ ਤਰਨ ਤਮ ਤੇ ਗੱਗੜਦਾ ਤੰਗੜਦਾ ਤੰਗੜਦਾ ਕਦਿਨ ਤਾਂ ਜੀ ਕੱਚ ਮਾਸ਼ਾਅੱਲਾ ਤੂੰ ਸੁਰਾ ਨਾ ਚੜੇ ਗਿਆ ਅੱਜ ਪਹਿਲੀ ਵਾਰੀ ਬਾਂਦਰੀ ਦਾ ਮੁਜਰਾ ਵੇਖਿਆ ਮੈਂ ਬਾਂਦਰੀ ਦਾ ਮੁਜਰਾ ਕਿਹੜੇ ਵੇਖਿਆ ਸੂਰ ਨੇ ਕੀ ਕੰਮ ਕਰ ਮੈਂ ਕਿਹਾ ਜਾ ਵੇਲਾ ਫੇਰ ਕੌਣ ਹੈ ਤੂੰ ਕੌਣ ਹੈ ਮੈਂ ਕੀ ਲੈਣ ਆਇਆ ਹੈ ਮੈਂ ਯਾਰ ਮੈਂ ਅੱਧੀ ਡੱਬੀ ਮਾਚਸ ਦੀ ਲੈਣ ਆਇਆ ਬਹੁਤ ਅੱਛੇ ਬੜੇ ਬਈ ਵਪਾਰੀ ਆ ਰਹੇ ਨੇ ਅੱਜ ਕੱਲ ਮਾਸ਼ਾਅੱਲਾ ਏਡੇ ਏਡੇ ਵੱਡੇ ਗਾਹਕ ਕਿੱਥੋਂ ਆਪਕੀ ਨਾਨੀ ਕੇ ਲਈ ਯਾਰ ਮੈਨੂੰ ਮੁਬਾਰਕ ਦੇ ਕਾਜੀ ਮੈਂ ਫਿਲਮਾਂ 'ਚ ਕੰਮ ਸ਼ੁਰੂ ਕਰਤਾ ਫਿਲਮਾਂ ਦੇ ਵਿੱਚ ਆਹੋ ਐਨ ਉੱਥੇ ਵਿੱਚ ਐਨ ਵਿੱਚ ਜਾ ਕੇ ਕਿਸ ਨਾਲ ਮੌਲਾ ਜੱਟ ਵੇਖੀ ਹੈ ਦੀ ਐਂਡ ਤੱਕ ਦੇਖੀ ਹੂ ਉਹਦੇ 'ਚ ਮੈਂ ਸੁਲਤਾਨ ਰਾਈ ਨਾਲ ਕੰਮ ਕੀਤਾ ਜਾ ਕੰਮ ਕਰ ਮੈਂ ਤਾਂ ਪੂਰੀ ਫਿਲਮ ਵੇਖੀ ਤੂੰ ਕਿੱਥੇ ਸੈਂ ਅੱਜ ਇੱਥੇ ਸੁਲਤਾਨ ਰਾਈ ਕਵਰ ਦੇਖ ਲੋਗੇ ਕਹਿੰਦਾ ਉੱਥੇ ਸੁੱਤਿਆ ਰੋਸ਼ਨਾ ਤੇ ਤੂੰ ਕਿੱਥੇ ਸੀ ਕਵਰ 'ਚ
ਮੈਂ ਕੀਤਾ ਹੀ ਨਵੀਂ ਫਿਲਮ 'ਚ ਕੰਮ। ਕਿਹੜੀ 'ਚ? ਖਾਨਦਾਨ 'ਚ। ਉਹ ਜਾ ਕੰਮ ਕਰ, ਰਾਤੀ ਆ ਜਾ, ਮੈਂ ਪ੍ਰਿੰਸ ਤੇ ਵੇਖੀ ਏ। ਵੇਖੀ ਹੋ ਨਾ ਜਿੱਥੇ ਨਦੀਮ ਸਾਹਿਬ ਕੁੜੀ ਨਾਲ ਖਲੋ ਕੇ ਗੱਲਾਂ ਕਰਦੇ ਨੇ। ਆਹੋ ਆਹੋ, ਪਿੱਛੋਂ ਇੱਕ ਰਕਸ਼ਾ ਲੰਘਿਆ ਸੀ ਨਾ, ਆਹੋ ਉਹਦੇ 'ਚ ਮੈਂ ਬੈਠਾ ਸੀ। ਅਸੀਂ ਅੱਜ ਕੱਲ੍ਹ ਫਿਲਮ ਨਹੀਂ ਵੇਖੀ, ਅੱਜ ਕੱਲ੍ਹ ਅਸੀਂ ਅੰਦਰੂਨੀ ਕੰਮ ਕਰ ਰਹੇ ਹਾਂ। ਆਪਾਂ ਅਗਲਾ ਇਸ ਤਰ੍ਹਾਂ ਦੇ, ਮੈਂ ਵੀ ਕੀਤਾ ਬੁਲੰਦੀ 'ਚ ਕੰਮ। ਬੁਲੰਦੀ 'ਚ ਕੱਲ ਗਿਆ? ਆਹੋ। ਕਿਸ ਤਰ੍ਹਾਂ? ਜਿੱਥੇ ਨਦੀਮ ਤੇ ਹਸਦਾਰ ਸਾਹਿਬ ਬੈਠੇ ਹੁੰਦੇ ਨੇ। ਆਹੋ। ਬਾਹਰੋਂ ਇੱਕ ਬੈਲ ਵੱਜਦੀ ਏ। ਆਹੋ। ਬੈਲ ਕੌਣ ਵਜਾਉਂਦਾ ਬਾਹਰੋਂ ਬਾਹਰ? ਉਹ ਤੁਸੀਂ ਮੇਰੀ ਫਿਲਮ ਨਹੀਂ ਵੇਖੀ। ਮੇਰੇ ਕੋਲ ਨਹੀਂ ਵੇਖੀ ਗਈ। ਮੇਰੀ ਫਿਲਮ ਨਹੀਂ ਨਾ ਵੇਖੀ? ਨਹੀਂ ਵੇਖੀ। ਡਰ ਨਹੀਂ ਜਾਂਦਾ? ਤੁਸੀਂ ਇਜਾਜ਼ਤ ਹੀ ਨਹੀਂ ਦਿੱਤੀ ਹੋਈ। ਤੂੰ ਮੇਰੀ ਫਿਲਮ ਵੇਖੀ? ਨਹੀਂ। ਕਿਸ ਤਰ੍ਹਾਂ? ਮੈਂ ਨਹੀਂ ਦੇਖੀ। ਤੇ ਮੈਂ ਕਿਸੇ ਫਿਲਮ 'ਚ ਕੰਮ ਹੀ ਨਹੀਂ ਕੀਤਾ। ਆਹ ਗੰਜੇ ਭਾਈਜਾਨ, ਮੈਂ ਇੱਕ ਅੰਗਰੇਜ਼ੀ ਫਿਲਮ 'ਚ ਕੰਮ ਕੀਤਾ। ਅੰਗਰੇਜ਼ੀ ਫਿਲਮ 'ਚ ਕੰਮ ਕੀਤਾ। ਕਿਹੜੀ? ਟਰਮੀਨੇਟਰ 2। ਇੱਥੇ ਲਿਖ ਕੇ ਲਵਾ ਲਿਆ, ਗੰਦਗੀ ਯਹਾਂ ਫੈਂਕੇ। ਆ ਜਾ ਫਿਰ। ਅੱਛਾ ਮੈਂ ਜਾ ਰਿਹਾ। ਅੱਛਾ, ਕੋਈ ਗਾਹਕ ਆਵੇ ਤੇ ਕਹੀਂ ਵਕਫਾ ਬਣਾਏ ਜੂਆ। ਦਾਲ ਖਾ ਖਾ ਕੇ ਇਤਨੇ ਬਦਨਾਮ ਹੋ ਗਏ ਅਸੀਂ ਕਿ ਬਕਲ ਵਿਆਹ ਦੇ ਕੇ ਆਏ।
ਉੱਥੇ ਜਾ ਕੇ ਮੈਂ ਬੜੇ ਸ਼ੌਕ ਨਾਲ ਬੋਟੀ ਪਾਈ ਹੈ, ਮੂੰਹ ਦੇ ਵਿੱਚ ਬੋਟੀ ਪੁੜਕ ਕੇ ਬਾਹਰ ਆ ਗਈ। ਮੈਂ ਡਾਕਟਰ ਕੋਲ ਗਿਆ, ਮੈਂ ਕਿਹਾ ਡਾਕਟਰ ਸਾਹਿਬ ਤੁਸੀਂ ਇਹ ਕੀ ਹੋਣ ਡਿਆ? ਉਹ ਕਹਿੰਦੇ ਯਾਰ ਤੁਸੀਂ ਬੋਟੀਆਂ ਨਾ ਖਾਇਆ ਕਰੋ, ਤੁਹਾਡੇ ਮੇਦੇ ਦੇ ਸੱਤਾਂ ਦਾਣਾ ਨਾ ਪਹਿ ਰਿਹਾ ਹੈਗਾ। ਉਹ ਮੱਲੇ ਦੇ ਪੱਗ ਪਜਾ ਕੇ ਲੰਘੀ ਤੇ ਹਰ ਆਵਾਜ਼ ਮਾਰਦੇ ਨੇ, ਉਹ ਜਾਣਦੇ ਦਾਲ ਗਰੁੱਪ ਦਾਲ ਗਰੁੱਪ। ਕੱਲ ਮੈਂ ਦੁਕਾਨ ਦੇ ਅੱਗੋਂ ਲੰਘਿਆ, ਬੰਦੇ ਦੇ ਬੰਦੇ ਬੋਰੀ ਦੇ ਵਿੱਚੋਂ ਦਾਲ ਨੇ ਘੂਰ ਕੇ ਵੇਖਿਆ, ਕਹਿੰਦੀ ਚੱਲੀ ਏ। ਉਹ ਮੈਂ ਉਹਦੇ ਦਿਨ ਗੋਸ਼ਤ ਵਾਲੀ ਦੁਕਾਨ ਦੇ ਅੱਗੋਂ ਲੰਘੀ। ਅੱਛਾ ਗੋਸ਼ਤ ਮੈਨੂੰ ਕਹਿੰਦਾ ਚੱਲ ਚੱਲ, ਆਹੋ ਉੱਥੇ ਕੁੱਤੇ ਬਿੱਲੇ ਨਹੀਂ ਖਲੋਣਦੇ। ਕੰਨਰਾ ਰਕਸ਼ਾ ਵੀ ਗੋਲੀ ਲੰਘਣ ਦਿਆ, ਉਹਦੀ ਡਰਾ ਮੇਰਾ ਮਗਰ ਨਾ ਆਈ। ਮੇਰੇ ਚੱਪੂ ਕਿੱਥੇ ਗਏ ਨੇ? ਮੇਰਾ ਨਾਮ ਕਨ੍ਹੈਯਾ ਲਾਲ ਹੈ। ਤੇਰਾ ਨਾਮ ਸਵਿਤਰੀ ਹੈ? ਹਾਂ। ਉਤਰੀ ਨਖਤਰੀ ਹੈ? ਬਕਵਾਸ ਬੰਦ ਕਰੋ, ਤੁਸੀਂ ਸ਼ੁਰੂ ਕਰੋ। ਇਹ ਬੜਾ ਸੰਡੇ, ਉਹ ਵਿੱਚ ਕੋਈ ਹੋਰ ਵੀ ਹੈਗਾ? ਮੂੰਹ ਬੜਾ ਲਾਲ ਕੀਤਾ, ਧੁਆਣਾ ਖਾ ਕੇ ਆਏ ਹੋ। ਖੁਦਾ ਦਾ ਵਾਸਤਾ ਸਾਨੂੰ ਮਾਫ ਕਰ ਦਿਓ, ਅਸੀਂ ਉੱਤੇ ਨਹੀਂ ਜਾਂਦਾ ਜਾਵਾਂਗੇ। ਖੂਨ ਪੀ ਜਾਊਂਗੀ। ਸਾਡੇ ਚ ਖੂਨ ਕਿੱਥੇ? ਦਾਲ ਖਾ ਖਾ ਕੇ ਮੱਤ ਵੱਜੀ ਸਾਡੀ ਤੇ। ਅੱਜ ਪੈਪਸੀ ਪੀ ਲਓ ਖੁਦਾ ਦਾ ਵਾਸਤਾ ਜੀ। ਸਾਨੂੰ ਤੇ ਛੁਰੀ ਮਾਰੋਗੇ ਤੇ ਵਿੱਚੋਂ ਬੇਸਨ ਨਿਕਲੇਗਾ। ਸਾਡੇ ਅੰਦਰ ਤਾਂ ਕੱਖ ਨਹੀਂ ਜੇ ਖੁਦਾ ਦਾ ਵਾਸਤੇ ਜਾਣ ਦਿਓ। ਅੱਲਾ ਦੀ ਇੱਕ ਤਾਂ ਪਤਾ ਨਹੀਂ ਕੀ ਮੁਸੀਬਤ ਹੈ, ਹਰ ਵੇਲੇ ਇਸ ਘਰ ਵਿੱਚ ਕਮਰੇ ਮੇ ਰਹਿਤੀ ਹੂੰ।
खाने का कह रहे हो? मैं तुमसे मोहब्बत करती हूँ। मैं तुमसे मोहब्बत करती हूँ। अम्मे जी उन्हें कहो अपने जिद्द ना करे, उन्हें कहो अपने ना करे। डाल सो ना तू ऐसा चली जा, तेरी मेहरबानी। सावित्री देवी बोलो, तू काफर है, मैं मुसलमान हूँ। तेरा मेरा मेल नहीं हो सकता, तेरी मेहरबानी है, तो चली जा। मैं तुमसे मोहब्बत करती हूँ और मोहब्बत का मतलब सिर्फ मोहब्बत होता है, इसलिए मैं तुमने समा जाऊंगी, इसे कभी नहीं निकलूंगा। ਮੈਨੂੰ ਵੀ ਆਉਂਦਾ ਛਪਾ ਚੱਕਾ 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 ਸ਼ਾਹ ਸ਼ਾਹ ਹੋਰਾਂ ਨੂੰ ਮਖੌਲ
समझा बहन जी शाम छू हट जाओ पीछे पीछे हूं उठ पाएंगे हूं उठ पाएंगे की तकलीफ ही है ਐ ਵੀ ਛੱਟੇ ਮਾਰਨ ਡਿਆ ਸੀ ਕੋਈ ਬੇਹੋਸ਼ ਨਹੀਂ ਹੋਏ ਆਹਾਂ ਤੇ ਡਰ ਕੇ ਘੇਸ ਵੱਟੀ ਸੀ ਮੈਂ ਔਰ ਤੂੰ ਉਹ ਫਿਟੇ ਮੂੰਹ ਦੱਸੋ ਉਹ ਮੁੰਡਾ ਤੁਹਾਡਾ ਉੱਧਰ ਸਾਜੇ ਇਧਰ ਵੀ ਆਵੋ ਓਏ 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 ਚਿੜੀ ਲਾ ਗਈ ਸੀ ਬੇਟਾ ਓ ਸ਼ਾਹ ਜੀ ਇਧਰ ਆ ਜਾਓ ਅੱਜ ਜ਼ਿਆਦਾ ਜ਼ਰੂਰਤ ਹੈ ਕਿਸੇ ਇਧਰ ਵੀ ਜ਼ਿਆਦਾ ਛੱਟਾ ਮਾਰਨਾ ਜੀ ਇਹ ਮੁੰਡਾ ਬਹੁਤਾ ਬਾਸੀ ਹੈ ਬਿਲਕੁਲ ਜੀ ਹੱਕ ਹੂ ਹੱਕ ਹੂ ਮੈਂ ਤੇਰਾ ਪਿਓ ਓਏ ਹੋਏ ਓ ਪਰਾ ਪਰਾ ਹੋ ਜਾ ਬੱਚਾ ਦੇ ਗਈ ਜੇ ਕੋ ਹਯਾ ਕਰ ਕੁਛ ਹਯਾ ਕਰ ਜੋ ਨੇ ਰਿਜ਼ਲਟ ਕੱਢਿਆ ਤੇਰੇ ਨਾਲ ਚੰਗਾ ਹੀ ਚੜੇਲ ਨਾਲ ਹੀ ਵਿਆਹ ਕਰ ਲਈ ਓ ਟੁੱਟ ਪੈਣਿਆ ਤੇਰਾ ਵੀਰ ਹੈ ਵੱਡਾ ਓ ਵੀਰ ਹੈ ਉਹਨੂੰ ਜਿਹਨੂੰ ਲੀਰ ਸਮਝਣ ਦੀ ਬੱਚਾ ਇਹ ਮੇਰਾ ਭਰਾ ਹੈ ਤੁਸੀਂ ਵੀ ਮਾਹੌਲ ਹੀ ਸਮਝੇ ਅਸੀਂ ਤੇ मेरे वास्ता काम नहीं है अच्छा मैं चलिया शहर अच्छा वड्डे शाह जी नाल गल करांगा अच्छा तुहानू भी उत्ते गल करनी पैंदी हां मैनू भी उत्ते गल करनी पैंदी ए सिपाही शाह है ना जी मुंडे ने तुहाडे कैम हो जरा मुंडे दलतियां भी मार दे मैं और तू ਪੂਰਾ ਹੋ ਕੇ ਦਮ ਪਾੜ ਥੋੜੀ ਤੇ ਅੱਡੀ ਵੱਜ ਗਈ ਤੇ ਫਿਰ ਕਿੱਥੋਂ ਦਮ ਕਰਾਂਦਾ ਫਿਰ ਉਹ ਚੁੜੇਲ ਦਾ ਸਾਇਕ ਤੇ ਮੈਂ ਔਰ ਤੂੰ ਆ ਥੂ ਚਾ ਜੀ ਹਾਂ ਜੀ ਚਾ ਜੀ ਜਿੰਨ ਕੱਟ ਲੈਂਦੇ ਆ ਹਾਂ ਬੱਚਾ ਅੱਜ ਮੇਰੀ ਦੁਕਾਨ 'ਚ ਬਿੱਲੀ ਵੜ ਗਈ ਹੈ ਜ਼ਰਾ ਕੱਟ ਲਓ ਇਹ ਬਿੱਲੀ ਨੂੰ ਛਿਛੜੇ ਦਮ ਕਰਕੇ ਪਾ ਏ ਚਲੋ ਉਧਰ मेरी वारी कपड़े रख ले विचो ओए कुड़िये चलो पड़ो चल चलो चलो अंदर चलो तू भी अंदर मेनू हर वेले पढ़ाते कहते रहते हो किसी होर भी क्या करो दफा जांदर दफा जांदर ओ मेरिया किताबा कि मैं नहीं अज पढ़ना अगो मेरा मूह ना वेख मेरा करैक्टर मैं मारा चलो चलो भाई बज दी है या करो मैं बेटा कुछ नहीं खादा मां तेरी उन्होंने दिनों च खुदकुशी जहर खांदी उधर तो आ जा ਬੇਟਾ
ਰਹਿੰਦੀ ਹੈ ਪਰ ਇਹ ਸਾਡੀ ਔਂਤਰੀ ਔਲਾਦ ਕੀ ਬਣ ਗਈ ਕਿਸਮਤ ਦੀ ਭੈੜੀ ਸਾਡੀ ਤੇ ਕਿਸਮਤ ਠੀਕ ਸੀ ਤੇਰੀਆਂ ਹਰਕਤਾਂ ਨਹੀਂ ਸਨ ਠੀਕ ਮੈਂ ਕੀ ਕੀਤਾ ਇਹ ਸਾਰਾ ਤੂੰ ਚੌੜ ਕਰਨ ਗਈ ਹੈ ਮੈਂ ਕੀ ਚੌੜ ਕਰਨ ਗਈ ਹੈ ਮੇਰੇ ਤੇ ਰੋਕ ਨਾ ਪਾਇਆ ਕਰੋ ਤੁਸੀਂ ਕੰਮ ਗਾਈ ਕੀ ਕਹਿਣਾ ਮੈਨੂੰ ਇੰਨਾ ਬੋਲਿਆ ਕਰ ਰਾਮ ਨਾਲ ਉਰੇ ਕੀ ਹੋ ਜਾਂਦਾ ਤੈਨੂੰ ਇੱਕਦਮ ਹੀ ਨਰਾਜ਼ ਹੋ ਜਾਂਦੀ ਤੁਸੀਂ ਵੀ ਤੁਹਾਡੇ ਜਦੇ ਗੁੱਸਾ ਕਰ ਜਾਂਦੇ ਹੋ ਗੱਲ ਗੱਲ ਤੇ ਤੇ ਮੈਂ ਕੀ ਕਰਾਂ ਮੈਂ ਤੇ ਐਵੇਂ ਬਾਲਾਂ ਨੂੰ ਹਾਣ ਵਾਸਤੇ ਗੁੱਸਾ ਤੇ ਤੁਸੀਂ ਮੈਨੂੰ ਦੱਸ ਦਿਆ ਕਰੋ ਨਾ ਮੇਰੇ ਗੁੱਸੇ ਦਾ ਮਤਲਬ ਤੂੰ ਉਲਟ ਲਿਆ ਕਰ ਸਮਝੀ ਨਹੀਂ ਸਮਝ ਗਈ ਪਤਾ ਕੀ ਉਹ ਨਾ ਸ਼ਾਨੀ ਦੇ ਅੱਪਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਕਿ ਉਹ ਜੁੜਾ ਨਹੀਂ ਸੀ ਕਿਹੜੀ ਗੱਲ ਤੁਸੀਂ ਮੈਨੂੰ ਆ ਦਵਾ ਨਵੀਆਂ ਚੂੜੀਆਂ ਲਿਆ ਕੇ ਦਵੋ ਨਾ ਨਵੀਆਂ ਚੂੜੀਆਂ ਆਹੋ ਇੱਥੇ ਹੀ ਆ ਸੋਨਿਓ ਮੈਂ ਨਹੀਂ ਜਾਂਦਾ ਮੈਂ ਇੱਥੇ ਹੀ ਆ ਬੜਾ ਲਾਂਤੀਏ ਨੇ ਸਾਨੂੰ ਨਵੇਂ ਮੂੜੇ ਨਹੀਂ ਲੈਣ ਦੇਣੇ ਮੈਨੂੰ ਹੁਕਮ ਕਰੋ ਨਵਾਂ ਫਰਨੀਚਰ ਲੈ ਦੇਣਾ ਸੋਨਿਓ ਬੇਬੇ ਨੂੰ ਲੈ ਕੇ ਦੇ ਜਿਹੜੀ ਬੋਰੀ ਤੇ ਬੈਠੀ ਹੁੰਦੀ ਨਹੀਂ ਉਹ ਜੀ ਮਲੰਗਣੀ ਤਬੀਅਤ ਉਹਨੂੰ ਉੱਥੇ ਰਹਿ ਸੁਣੋ
ਉਹ ਤੇ ਛੇੜਦੇ ਨੇ ਕਿਤੇ ਅੱਛਾ ਗੱਲ ਸੁਣ ਲੈ ਹਾਂ ਬਸ ਬਸ ਉਸੇ ਗੱਲ ਹੈ ਕਿ ਮੇਰੀ ਸਹੇਲੀ ਨਾ ਜਿਹੜੀ ਉਹਦੀ ਸ਼ਾਦੀ ਹੋ ਰਹੀ ਹੈ ਤੋ ਬਾਇਓ ਅਗਲਾ ਵਾਰ ਨਾ ਗਿਫਟ ਪੈਕ ਕਰਦੇ ਉਹਨਾਂ ਨੇ ਉਹ ਮਿਲ ਜਾਏ ਤੇ ਉਹਦੀ ਸ਼ਾਦੀ ਤੇ ਗਿਫਟ ਕਰਨਾ ਹੈ ਹਾਂ ਮੈਨੂੰ ਪਹਿਲੇ ਹੀ ਪਤਾ ਸੀ ਕਿ ਮੈਂ ਉਹਦੇ ਲਾੜੇ ਨੂੰ ਮਿਲ ਕੇ ਆਇਆ ਇਸੇ ਕਰਕੇ ਮੈਂ ਗਿਫਟ ਪੈਕ ਇਹਨਾਂ ਦਾ ਬਾਹਰ ਹੀ ਕੱਢ ਕੇ ਰੱਖਿਆ ਹੈ ਤੋ ਵੈਰੀ ਗੁੱਡ ਦੇਖੋ ਨਾ 120 ਰੁਪਈਆ ਦਾ ਇਹ ਵਾਹ ਹੈ ਬਾਹਰ ਤਾਂ ਸਸਤਾ ਮਿਲਦਾ ਇੱਥੇ ਕਿਉਂ ਮਹਿੰਗਾ ਇੱਥੇ ਭਾਜੀ ਜੋ ਕਹਿੰਦੀ ਭਾਜੀ ਨਾ ਕਹੋ ਤੇ ਮੁਫਤੀ ਲੈ ਆਇਓ ਅਯਾ ਕਰ ਅੱਛਾ ਤਰ ਕੋ ਨਾ ਜਿਆ ਅਬ ਟੰਗਾ ਵੇ ਕਬਰ ਸੇ ਤੇਰੀ ਟੰਗਾ ਮੂੰਹ ਤਾਂ ਬਾਹਰ ਹੀ ਹੈ ਆਹੋ ਮੂੰਹ ਬਾਹਰ ਹੈ ਐਸ ਲਈ ਕਿ ਵੇਖੋ ਤੇ ਸੁਪਨਾ ਦਵੋ ਅੱਛਾ ਲੈਣਾ ਜੇ ਕਿ ਮੈਂ ਆਪਣੀ ਗੁੱਡੀ ਨੂੰ ਤੋਹਫਾ ਦੇਣਾ ਹੈ ਤੇ ਦੇ ਦਿਓ ਮੈਂ ਤੁਹਾਨੂੰ ਮੁਫਤ ਨਾਲ ਨਹੀਂ ਆਈ ਹੈਲੋ ਮੇਰੀ ਗੱਲ ਸੁਣੋ ਔਰ ਮੇਰਾ ਆਪ ਦਾ ਘਰ ਚੱਲਦਾ ਹੈ ਨਾ ਉਹਦੇ ਵਿੱਚ ਪੈਸੇ ਲਿਖ ਲੈਣਾ ਅੱਬਾ ਤੇਰਾ ਦਾ ਬਹੁਤ ਉਧਾਰ ਚੜ ਗਿਆ ਨਾ ਪੈਸੇ ਦਾ ਤੇਰਾ ਕੁਝ ਤੋਂ ਨਾ ਗੱਲ ਕਰੀ ਉਹਦੇ ਨਾਲ ਗੱਲ ਕਰੇ ਕੀ ਗੱਲ ਹੈ ਉਹ ਨਾਲ ਗੱਲ ਤਾਂ ਹੁਣ ਆ ਕੇ ਮੇਰੇ ਮਾਪੇ ਕਰਨਗੇ ਹਾਈ ਆ ਕਰ ਮੱਥਾ ਮੂੰਹ ਵੀ ਨਾਲ ਲੈ ਫਿਰ ਜਾਵੇ ਸ਼ੁਕਰ ਕਰ ਅਜੂਬੇ ਨਾਲ ਹੋਇਆ ਹੋਣਾ ਤੇਰਾ ਬਸ ਕਰ ਦੇ ਜੋ ਮਰਜ਼ੀ ਕਰ ਲਾੜੇ ਤੇ ਬੋਲਦੇ ਨਹੀਂ ਹੁੰਦੇ ਲਾੜੇ ਮੁਰਦੇ ਹੁੰਦੇ ਨੇ ਨਹੀਂ ਬੋਲਦੇ ਅੱਛਾ ਠੀਕ ਹੈ ਭਾਜੀ ਜਾ ਕੰਮ ਕਰ ਜਾ ਕੇ ਤਾਂ ਤੇਰੀ ਵਜ੍ਹਾ ਕਰਕੇ ਭਾਜੀ ਭਾਜੀ ਕਹਿੰਦੀ ਪੜੋ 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 ਕੀ ਪਿਆ ਪੜਾਈਆਂ ਚ ਜਹਲਮ ਕਿਤਨੀ ਦੂਰ ਹੈ ਇਹ ਪੜਨ ਦਾ ਫਾਇਦਾ ਕੀ ਹਨੀ ਮੇਰੀ ਸ਼ਕਲ ਦੇ ਹਿਸਾਬ ਨਾਲ ਨਾ ਪਾਇਆ ਕਰ ਵਿੱਕੀ ਕਾਸ਼ਿਫ ਆਸ ਸ਼ਨਾਦਰ ਰਸ਼ੀਦ ਰਸ਼ੀਦ ਕਾਲਜ ਤੋਂ ਆ ਗਿਆ ਕਾਲਜ ਤੋਂ ਆ ਕੇ ਵਿਹਲਾ ਹੋ ਗਿਆ ਨਾ ਅਗਰ ਇਹ ਰਸ਼ੀਦ ਕਹੇਗਾ ਚਾਕਲੇਟ ਨਾ ਰੱਖੇਗਾ ਮੈਂ ਵੀ ਤੁਹਾਨੂੰ ਛੇੜਾਂਗਾ ਕੀ ਡੇਵਿਡ ਕੈਸੇ ਹੋ ਠੀਕ ਹੂੰ ਜੋਜ਼ਫ ਵਿਲੀਅਮ ਮੈਂ ਬਿਲਕੁਲ ਠੀਕ ਔਰ ਜੋਜ਼ਫ ਪਾਗਲਾ ਅਰਬੀ ਚ ਯੂਸਫ ਨੂੰ ਕਹਿੰਦੇ ਨੇ ਅੱਛਾ ਹਾਂ ਤੇ ਯੂਸਫ ਜਿੰਨਾ ਸੋਹਣਾ ਹੈ ਮਾਸ਼ਾਅੱਲਾ ਕਾਲਜ ਤੋਂ ਆ ਗਿਆ ਨਾ ਹਾਂ ਯਾਰ ਆ ਗਿਆ ਵੇਲਾ ਹੋ ਗਿਆ ਹਾਂ ਆ ਜਾ ਮੇਰਾ ਭਰਾ ਗੱਟਰ ਕਰਦੇ ਹੋ ਉਹ ਤੂੰ ਬਾਹਰ ਕਿਉਂ ਨਹੀਂ ਆਉਂਦਾ ਤੇਰੀ ਸੰਗਲੀ ਇੱਥੋਂ ਦਾ ਕੀ ਹੋਇਆ ਲੱਗਦਾ ਦੀ ਸੰਗਲੀ ਛੋਟੀ ਉੱਥੇ ਵੱਟ ਜਾਂਦਾ ਫਿਰ ਪੜੋ ਪੜੋ ਨਹੀਂ ਮਾਰਦਾ ਮੈਂ ਵੇ ਹਮਾਈਓ ਸੁਣਿਆ ਤੈਨੂੰ ਜਿੰਨ ਚਿੰਬੜ ਗਏ ਨੇ ਲੈ ਦੱਸੋ ਮੈਨੂੰ ਜਿੰਨ ਚਿੰਬੜ ਸਕਦੇ ਨੇ ਉਹ ਮੈਨੂੰ ਤਾਂ ਮੇਰੇ ਕੋਲੋਂ ਤੇ ਚੁੜੇਲਾਂ ਦੇ ਬੱਚੇ ਡਰਦੇ ਨੇ ਮੈਂ ਮਿੰਟੋ ਬਾਹਰ ਹੀ ਜਾਂਦਾ ਬੱਚੇ ਚੁੜੇਲਾਂ ਦੇ ਖੇਡਣ ਦੇ ਮੈਨੂੰ ਵੇਖ ਕੇ ਡਰਦੇ ਕਹਿੰਦੇ ਅੰਮੀ ਬਾਹੂ ਉੱਤੇ ਚੜ ਜਾਂਦੇ ਉਹ ਸ਼ਾਨੀ ਨੂੰ ਚੁੜੇਲ ਚਿੰਬੜੀ ਹੈ ਤੇ ਤੈਨੂੰ ਕੀ ਹੋਇਆ ਤੂੰ ਕਿਉਂ ਰੋਣ ਡਿਆ ਓਏ ਅੱਬਾ ਜੀ ਕਹਿੰਦੇ ਨੇ ਪੜ ਆਹੋ ਤੇ ਮਰਨ ਕਿਉਂ ਲੱਗਿਆ ਪੜ ਲਏਗਾ ਤੇ ਤੇਰੀ ਜ਼ਿੰਦਗੀ ਬਣ ਜਾਏਗੀ ਆ ਪੜਾਈਆਂ ਨਾਲ ਜ਼ਿੰਦਗੀ ਬਣਦੀ ਹੈ ਇੱਕ ਮੁੰਡਾ 12ਵੀਂ ਚ ਪੜਦਾ ਸੀ ਉਹਦੀ ਮੋਟਰਸਾਈਕਲ ਕੰਨ ਨਾਲ ਵੱਜੀ ਉੱਥੇ ਮਰ ਗਿਆ ਕੀ ਜ਼ਿੰਦਗੀ ਉਹਦੀ ਇੱਕ ਮੁੰਡਾ 9ਵੀਂ ਚ ਪੜਦਾ ਸੀ ਉਹ ਮਰ ਗਿਆ ਪੜਦਾ ਪੜਦਾ ਭਰਾ ਜੀ ਅੱਗੇ ਭਾਜੀ ਆ ਪੜਾਉਂਦੇ ਨੇ ਹਜ਼ਰਾ ਇਹ ਜ਼ਰੂਰੀ ਐਲਾਨ ਸੁਣੀਏ ਬੜੇ ਅਫਸੋਸ ਕੇ ਸਾਥ ਇਹ ਇਤਲਾਹ ਦੀ ਜਾਂਦੀ ਹੈ ਕਿ ਅੱਬਾ ਜੀ ਕਜ਼ਾਏ ਰਾਹੀ ਸੇ ਆਜ ਖੁਦ ਪੜਾਏਗੇ ਯਾਰ ਅੱਲਾ ਤੂੰ ਰਹਿਮ ਮੰਗ ਚੰਗੇ ਭਲੇ ਸਾਨੂੰ ਉਹ ਕਿਸ ਤਰ੍ਹਾਂ ਪੜਾਉਣ ਲੱਗ ਪਏ ਕਿੰਨੀ ਕੁ ਉਮਰ ਸੀ 50 ਮਜ਼ਮੂਨ 50 ਸਾਲ ਦੀ ਯਾਰ ਅੱਜ ਉਹ ਯਾਰ ਅੱਜ ਕਲਾਸ ਪਤਾ ਕਿੱਥੇ ਹੋਣੀ ਜਨਾਜ਼ਾ ਆ ਜੇ ਭਾਜਾਨ ਹਾਂਜੀ ਕਿੰਨੇ ਵਜੇ ਲੈ ਜਾਣਾ ਬਸਤੇ ਨੂੰ ਅਲੇ ਮੁਲਤਾਨੋ ਡਾਈਜੈਸਟ ਆਉਣ ਵਾਲੇ ਨੇ ਮੇਰੀ ਗੱਲ ਸੁਣੋ ਸਬਕ ਯਾਦ ਕਰ ਲੋ ਉਹ ਦੁਆਤਾਂ ਖਾਰੀਆਂ ਤੋਂ ਆਉਣੀਆਂ ਉਹ ਪਾਗਲਾ ਸਿੱਧਾ ਤਰੀਕਾ ਹੈ ਜਦੋਂ ਅੱਬਾ ਜੀ ਆਉਣਾ ਤੇ ਕਿਤਾਬ ਤੋਂ ਨਜ਼ਰ ਹੀ ਨਾ ਚੁੱਕੋ ਬਲਕਿ ਇੱਥੇ ਰੀਮਾ ਵੀ ਫੋਟੋ ਰੱਖੋ ਬਦਤਮੀਜ਼ ਆਦਮੀ ਪੜਨੇ ਤੇ ਰੀਮਾ ਦੀ ਫੋਟੋ ਰੱਖੋ ਮੈਂ ਸਹਿਬਾ ਦੀ ਰੱਖਾਂ ਉਸਤਾਦ ਜੀ ਉਹ ਬਿਸਮਿਲਲਾ ਕਿਨੂੰ ਮਿਲਣਾ ਜੇ ਉਸਤਾਦ ਜੀ ਨੂੰ ਅਸੀਂ ਤਿੰਨੇ ਹੀ ਬੜੇ ਉਸਤਾਦ ਹਾਂ ਬਸ ਬੰਦਾ ਅੱਛਾ ਤੁਸੀਂ ਸ਼ੁਰੂ ਕਰੋ ਨਿਕ ਉਸਤਾਦ ਜੀ ਕਿੱਥੇ ਨੇ ਕੀ ਗੱਲ ਹੈ ਮੇਰੀ ਮਾਂ ਨੇ ਉਸਤਾਦ ਜੀ ਦੀ ਮਠਿਆਈ ਕੱਲੀ ਹੈ ਕਾਦੀ ਮਠਿਆਈ ਮੇਰਾ ਵੱਡਾ ਭਰਾ ਮਾਰਚ ਦਾ ਸ਼ਗੀਰ ਸੀ ਦੇਖੀ ਉਹਨੂੰ ਕੋਈ ਚੁੜੇਲਾ ਚਿਮੜ ਗਈਆਂ ਨੇ ਅੱਲਾ ਨਾ ਕਰੇ ਉਹਨੂੰ ਚੁੜੇਲਾ ਚਿਮੜਾਂ ਨੇ ਮੇਰਾ ਵੱਡਾ ਭਰਾ ਤੇ ਕਬੀਰ ਵਾਲੇ ਦਾ ਏਸੀ ਹੋ ਗਿਆ ਓਏ ਹੋਏ ਕਬੀਰ ਵਾਲੇ ਦਾ ਏਸੀ ਹੋ ਗਿਆ ਹਾਏ ਹਾਏ ਹੁਣ ਤਾਂ ਸਾਰਾ ਕਬੀਰ ਵਾਲਾ ਠੰਡਾ ਠੰਡਾ ਹੋਇਆ ਤੇਰਾ ਭਰਾ ਕਬੀਰ ਵਾਲੇ ਦਾ ਏਸੀ ਹੋ ਗਿਆ ਸਾਡਾ ਭਰਾ ਬੂਰੇ ਵਾਲੇ ਦਾ ਹੀਟਰ ਹੋ ਗਿਆ ਸਾਨੂੰ ਬਿੱਲ ਬੜਾ ਆਉਂਦਾ ਉਹਨੇ ਕਿਹਾ ਸੀ ਕੁੜੀਆਂ ਦੇ ਸਾਹਮਣੇ ਬੇਇੱਜ਼ਤ ਕਰ ਦੋ ਹਾਂ ਬਾਤ ਕਰ ਲਾਂਗੇ ਏ ਮੇਰੇ ਭਰਾ ਨੇ ਕਿਹਾ ਸੀ ਸਭ ਤੋਂ ਪਹਿਲੇ ਨਾ ਉਸਤਾਦ ਜੀ ਦੇ ਘਰ ਮਠਾਈ ਦੇ ਕੇ ਆਓ ਮੈਂ ਲੈ ਆਈ ਆ ਮੈਂ ਮਠਾਈ ਮੈਂ ਕਿਹਾ ਹਾਂ ਕੀ ਨਾਮ ਹੈ ਸਲਮਾ ਮੇਰਾ ਨਾਮ ਪੱਲਮਾ
ਕਲਮਾ ਏ ਤੂੰ ਤਾਂ ਟਿੰਡ ਵੀ ਕਰਾ ਲਈ ਏ ਉਸ ਤਰ੍ਹਾਂ ਬਾਟਾ ਦੱਸ ਸੀ ਨਾ ਉਹਨੂੰ ਸਿੱਧਾ ਕਹੋ ਇੱਥੋਂ ਚੱਲ ਮਾਂ ਓਏ ਯਾਰ ਨਾ ਮੈਨੂੰ ਸੂਰ ਕਰ ਦੇ ਉਹਨੂੰ ਬਣਾ ਲੋ ਢਾਈ ਮਾਸਟਰ ਜੀ ਕੀ ਹੋ ਗਿਆ ਕੀ ਹੋ ਗਈ ਜਲੰਧਰ ਮੋਤੀਚੂਰ ਹਾਊਸ ਕੋ ਗੋਲ ਹੁਆ ਉਹ ਬਰ ਇਧਰ ਉਹ ਮੈਨੂੰ ਤਾਂ ਪਤਾ ਵੀ ਨਹੀਂ ਇਧਰ ਹੋਣਗੇ ਨੇ कदी खादी नहीं मिठाई जिम्मे इन्होंने हफ्ता हो गया मैं भी नहीं खादी कुड़ी कौन है कबीर वाले तो एसी हो गए फेरवा पखा हो गए कुकर ना बनिया कर क्यों नहीं फिर कुकर खान ते दिल नहीं करता अपना बेटा उन्हें मेरे लिए मुबारक दे जाके जनेद नु अच्छा ऐसा करो सा जी तुसी या मठियाई तू लेके आई हां जी आई कमीने ने आई कमीने ओए उन्हें ना मारो क्यों फिर ओसे सोटी ने सानू मारोगे ये सोटी की बात तो डोल ना तो के मारा कर अपनी नाल ले आएगा सोटी गल सुनो उस्ताद जी ने माफ कर दो मैं कल एक डब्बा और ले आ देनी ओ बेटा गल मठियाई दी नहीं गल आदाब दी है मठियाई दी केड़ी गल है आज तू एक डब्बा लेके आई है कल ओरे दो ही ले आ वेले का पता तो नहीं ना होंगे परसों तीन भी आ सकती दुकान तो मुक चलिए चार आदि को देर लगती है एडा ही शौक है तुम मठियाई का काम ही सीख लो मठियाई का लड्डू बनाया करो आप जे पहले लड्डू बनाए हैं कदों चंगे बने ने भाई भी तुम भी आप बनाने सन तुम भी तो कारीगर से सुटी सी मेरे लो मुबारक दई और कही यार किसी सलाम ही कर जाए लेकिन मेरी औलाद पिछे पिछे ही आउन दई असीं चाहने तुहाडा पिछा कायम रहे दुनिया की औलाद अगे जान दई है सानू कहिंदे पिछे असीं कदों पिछे आ सानू अगे वेखना वध जाके उत्थे वेखो दाता सरकार दे औलाद अगे
ਝੱਗੇ ਦੇ ਵਿੱਚ ਪੁਲਾ ਪਵਾ ਲਿਆ ਤੇ ਬਾਅਦ ਕਹਿੰਦਾ ਹਾਈ ਮੇਰਾ ਢਿੱਡ ਸੜ ਗਿਆ। ਹਾਂ ਵੀਰ, ਬਾਅਦ ਚ ਮੇਰੇ ਮੇਦੇ ਚ ਬੁਲਬੁਲੇ ਨਿਕਲਣ ਲੱਗ ਗਏ ਸੀ। ਅੱਬਾ ਜੀ ਛੇਤੀ ਛੇਤੀ ਪੜਾਓ, ਤੁਹਾਡੇ ਕੋਲ ਟਾਈਮ ਨਹੀਂ ਹੋਇਆ। ਓਏ ਚੁੱਕੋ ਇੱਥੋਂ ਖੋਤੀ ਸਕੂਲ। ਇਹ ਕਿਹੜਾ ਸਕੂਲ ਹੈ? ਖੋਤੀ। ਤੇ ਤੂੰ ਫਕਰ ਕਰਿਆ ਕਰ, ਕੋ ਤੇਰੇ ਨਾਂ ਦਾ ਵੀ ਸਕੂਲ ਖੁੱਲੇ ਆ। ਤੁਸੀਂ ਕਿਉਂ? ਮੈਂ ਕਿਹਾ ਬਾਹਰ ਬੈਠੇ ਹੋ, ਅੱਜ ਅੰਦਰ ਗਿਆ ਕੋਈ?
ਹੱਥ ਕੱਢ ਓਏ ਹੱਥ ਕੱਢ ਤੈਨੂੰ ਪਾਸ ਲਵਾਂ ਇੱਥੋਂ ਹੀ ਕੱਢਣਾ ਨਾ ਅੱਬਾ ਜੀ ਬੇਟਾ ਮੈਨੂੰ ਗੁੱਸਾ ਚੜਿਆ ਮੈਨੂੰ ਇਸ ਵੇਲੇ ਜਜ਼ਬਾਤੀ ਨਾ ਕਰ ਅੱਬਾ ਜੀ ਤੁਸੀਂ ਮਾਸਟਰ ਸਰੀ ਪ੍ਰੋਫੈਸ਼ਨਲ ਸਟੂਡੈਂਟ ਆ ਚਾਕਾ ਚਾਕਾ ਦੇ ਕੇ ਟੈਂਡੀ ਚ ਮਾਰ ਓਏ ਮਾਰ ਖਾਣ ਦੇ ਕਿ ਗੇਰ ਬਦਲਣ ਦੇ ਆ ਇਹਨੂੰ ਚੌਥਾ ਗੇਰ ਚ ਮਾਰ ਉਹ ਮੈਨੂੰ ਮਾਰੋ ਉਹਨੂੰ ਕੀ ਆਂਦੇ ਵਿਚਾਰੇ ਨੂੰ ਅੱਬਾ ਜੀ ਤੁਸੀਂ ਵੀ ਔਰਤਾਂ ਦੇ ਹੱਥ ਚੁੱਕਦੇ ਹੋ ਅੱਬਾ ਜੀ ਤੁਹਾਡੇ ਵੀ ਮੈਂ ਪਤਾ ਲੱਗ ਗਿਆ ਤੁਹਾਨੂੰ ਚੁੱਪੇ ਚੁੱਪ ਦੱਸ ਕੇ ਬੋਲਿਆ ਕਰੋ ਕਦੀ सवाल सुन ले जवाब दे के टुट जी मेरे वालों साफ जवाब है जी अब्बा जी जान दे मेरा वीर बीमार हो जाएगा बीमार हो नहीं जाएगा बीमार ही क्यों बेटा असल बीमार हो हुंदा है जिदे कोल तालीम ना होवे जान जा दौड़ जा बड़ी मेहरबानी अब्बा जी जा मेरा वीर हाय हाय तब्बा बड़ा सस्तो हां ओए तू दसो काको बकाया की है हैं माहौल भी बदलो ना मेरी तालीम ना ढिड नहीं भरदा तीनू बेटा खुराक नाल की ਕਿੰਨਾ ਖਾ ਲੈਨੇ ਤੂੰ ਪਹਿਲੀ ਤਰੀਖ ਨੂੰ ਬੁਰਕੀ ਮੂੰਹ ਚ ਪਾਏ 30 ਹੋ ਜਾਂਦੀ ਹੈ ਬੁਰਕੀ ਨਹੀਂ ਮੁੱਕਦੀ ਤੇਰੇ ਜਦੋਂ ਦੇ ਜੰਮੇ ਮਸਲਾਂ ਦੀ ਦਾਲ ਹੀ ਪੱਕਣ ਰਹੀ ਹੈ ਹੋਰ ਮੈਂ ਕਿਹਾ ਬਾਜੀ ਕਦੀ ਕੁੱਕੜ ਵੀ ਪਕਾਓ ਇਹੋ ਹੀ ਖਾ ਪੁੱਤਰ ਦਾਲ ਕੁੱਕੜ ਵੀ ਦਾਲ ਖਾ ਕੇ ਵੱਡਾ ਹੁੰਦਾ ਦਾਲ ਹੀ ਪਕਾਉਂਦੇ ਰਹਿੰਦੇ ਹੋ ਬੀਟਾ ਤੇਰੇ ਸਾਨੂੰ ਇੰਨਾ ਪਰਸੋਂ ਦਾਲ ਖਵਾਈ ਮੈਂ ਕਿਹਾ ਕੋਈ ਐਸੀ ਚੀਜ਼ ਵੀ ਖਵਾ ਜਿਹੜੀ ਅੰਦਰ ਜਾ ਕੇ ਦਾਲ ਚੂਕ ਲਵੇ ਇਹਨੂੰ ਫਿਰ ਮੈਂ ਬਤਖ ਖਵਾਈ ਸੀ ਬਤਖ ਨਹੀਂ ਨਹੀਂ ਵੈਸੇ ਸੱਪ ਵੀ ਦਾਲ ਖਾਂਦਾ ਹੈ ਏ ਦੁਰ ਫਟੇ ਆ ਕੁੜੀਏ ਦੱਸ ਜੀ ਅੱਬਾ ਜੀ ਆਪਣੀ ਨਾਕਾਮੀ ਕੀ ਵਜ੍ਹਾ ਦੂਸਰੋਂ ਕੋ ਸਮਝਣਾ ਇਹਦੀ ਕੀ ਮਿਸਾਲ ਲੋ ਅੱਬਾ ਜੀ ਤੇ ਬੜੀ ਆਸਾਨ ਜੀ ਗੱਲ ਹੈ ਜਿਸ ਤਰ੍ਹਾਂ ਆਉਣ ਵਾਲੀ ਹਕੂਮਤ ਜਾਣ ਵਾਲੀ ਹਕੂਮਤ ਨੂੰ ਗਲਤ ਕਹਿੰਦੀ ਹੈ ਤਾਂ ਆਪਣੀ ਤਮਾਮ ਤਰ ਗਲਤ ਜ਼ਿੰਮੇਵਾਰੀ ਵੀ ਜਾਣ ਵਾਲੀ ਹਕੂਮਤ ਤੇ ਪਾਉਂਦੀ ਹੈ ਏਡੀ ਮੁਸ਼ਕਲ ਮਿਸਾਲ ਕਿਉਂ ਦੇਣ ਦੀ ਹੈ ਸਿੱਧੀ ਮਿਸਾਲ ਹੈ ਬੇਟਾ ਪੁੱਤਰ ਮੇਰਾ ਵੀ ਹੈ ਮੈਂ ਤੇਰੀ ਮਾਂ ਨੂੰ ਕਹਿਣਾ ਨਹੀਂ ਤੇਰਾ ਹੀ ਹੈ ਤੇਰਾ ਹੀ ਹੈ ਆਹੋ ਜੀ ਇਹ ਤੇ ਕਰਕੇ ਮੁਕਰਨ ਵਾਲੀ ਗੱਲ ਹੋ ਲਗਾ ਆ ਦੋ ਹੋ ਮੈਂ ਦੁਨੀਆ ਤੇ ਆ ਫੇਸ ਕਰੋ ਦੁਨੀਆ ਨੂੰ ਕਰੋ ਫੇਸ ਹੁਣ ਬੜਾ ਲਾਂਤੀ ਹੈ ਮੈਂ ਇਹਨੂੰ ਮਾਰਾਂ ਜ਼ਰੂਰ ਹੈ ਫਿਰ ਮੈਨੂੰ ਸੁੱਤੇ ਪੈ ਨੂੰ ਟਕਰਾ ਮਾਰ ਦੇ ਬਹੁਤ ਬਦਤਮੀ ਬੱਚਾ ਸਿਰ ਤੇ ਚੌਲ ਰੱਖ ਕੇ ਬੈਠੇ ਰਹਿੰਦੇ ਹੋ ਓਏ ਕੁੜੀਏ ਜੀ ਅੱਬਾ ਜੀ ਤੂੰ ਦੱਸ ਇਸਲਾਮੀ ਮੁਮਲਿਕਤ ਕਿਨੂੰ ਕਹਿੰਦੇ ਕੋਈ ਨਹੀਂ ਪਤਾ ਦੱਸ ਜਿਹੜਾ ਅਮਰੀਕਾ ਕੋਲ ਅਮਦਾਦ ਮੰਗੇ ਪਤਾ ਆਪੇ ਨੂੰ ਵੀ ਕੋਈ ਨਹੀਂ ਜੇ ਬੇਟਾ ਮੈਂ ਸ਼ਾਬਾਸ਼ ਨਹੀਂ ਦੇਣ ਦਿਆ ਮੈਂ ਕੁਝ ਹੋਰ ਕਰਨ ਚੰਗੇ ਅੱਬਾ ਜੀ ਗਲਤ ਜਵਾਬ ਦਿੱਤਾ ਉਹਨੇ ਕੀ ਉਹ ਜਿਹਦਾ ਤਰਸ ਹੈ ਹਕੂਮਤ ਇਸਲਾਮੀ ਹੋਵੇ ਸ਼ਾਬਾਸ਼ ਇਹ ਕੁੜੀ ਬਹੁਤ ਤੇਜ਼ ਇਹ ਟ੍ਰੀਟ ਬਰੇਡ ਖਾਦੇ ਜਾਣੇ ਨੇ ਓਏ ਜੀ ਅੱਬਾ ਇਹ ਦੱਸ ਬੇਟਾ ਪਾਕਿਸਤਾਨ ਵਿੱਚ ਕਿਉਂ ਹੱਥ ਮਾਰਨੀ ਕੋਈ ਚੀਜ਼ ਲੜ ਗਈ ਤੇ ਕੌਣ ਜ਼ਿੰਮੇਦਾਰ ਇਹ ਦੱਸ ਬੇਟਾ ਪਾਕਿਸਤਾਨ ਵਿੱਚ ਕਿਹੜਾ ਤਰਜ਼ ਹਕੂਮਤ ਰਾਏਗੀ ਜਿਸਕੀ ਲਾਠੀ ਉਸਕੀ ਭੈਂਸ ਇਸ਼ਾਰਾ ਕਿਸੇ ਦਾ ਖੁੱਲਿਆ ਹੁੰਦਾ ਕੱਟਣ ਕੋਈ ਡਿਆ ਹੁੰਦਾ ਬੱਚਾ ਕਿਸੇ ਦਾ ਪਾਲ ਰੱਖੇ ਨਾਲ ਇਹ ਵੀ ਕਹਿ ਵਾਰੀ ਕਿਸੇ ਦੀ ਜੰਮ ਕੋਈ ਪਿਆ ਇਹ ਤੇ ਰੈਫਰੀ ਦੀ ਗਲਤੀ ਚੰਗੇ ਪਲਾਸੀਆਂ ਜੰਗੇ ਪਲਾਸੀ ਕਦੋਂ ਹੋਈ ਇਹਨਾਂ ਨਹੀਂ ਪਤਾ ਜੰਗੇ ਪਲਾਸੀ ਕਦੋਂ ਹੋਈ ਸੀ ਇਹਨੇ ਹੋਰ ਕੀ ਦੱਸੋ ਤੁਸੀਂ ਮੈਨੂੰ ਦੱਸੋ ਹਾਂ ਜੰਗੇ ਪਲਾਸੀ ਕਦੋਂ ਹੋਈ ਜੰਗੇ ਪਲਾਸੀ ਜਦੋਂ ਤੁਹਾਡਾ ਢੋਲ ਗਵਾਚਾ ਸੀ ਅੱਬਾ ਇਹ ਤੁਹਾਡਾ ਢੋਲ ਇਹਨੇ ਚੁੱਕਿਆ ਜੀ ਸ਼ੇਰ ਸ਼ਾਹ ਇਹ ਇਤਨਾ ਜ਼ਹੀਨ ਲੜਕਾ ਹੈ ਮੈਨੂੰ ਇਹਨੂੰ ਦੇਖ ਕੇ ਆਪਣੀਆਂ ਗਲਤੀਆਂ ਤੇ ਬਹੁਤ ਅਫਸੋਸ ਹੁੰਦਾ ਬੇਟਾ ਇਹ ਦੱਸ ਗਲੋਬ ਤੇ ਕਿੰਨੇ ਮਮਾਲਿਕ ਨੇ ਗਲੋਬ ਕੀ ਹੁੰਦਾ ਭਾਈ ਇਹ ਹੁੰਦਾ ਬੇਟਾ अच्छा दुनिया का नक्शा हाँ कश्मीर ते कब्जा कर दो ताजी ग्लोब ते 210 मुल्क हैं शाबाश अच्छा ये इतने 210 मुल्क हैं हाँ भाई मैं तो मतलब सारी दुनिया तो ही जमी है चलो छुट्टी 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 अब आज ना छुट्टी नहीं
ਖੁਸ਼ ਹੋਣੀ ਹੈ ਅੱਬਾ ਜੀ ਇੱਕ ਇੱਕ ਸਵਾਲ ਦੱਸ ਕੇ ਛੁੱਟੀ ਦਾ ਅੱਧੀ ਛੁੱਟੀ ਸਾਰੀ ਅੱਬੇ ਪੁੱਤਰ ਮਾਰੀ ਅੱਬਾ ਜੀ ਮੈਂ ਬੜਾ ਥੱਕਿਆ ਹੋਇਆ ਹਾਂ ਕਿਤੇ ਘੁੱਟਣਾ ਅੱਛੀ ਮੈਂ ਨਾਂ ਬਦਲ ਲਿਆ ਰੱਖ ਲਿਆ
ਅੱਜਕੱਲ ਮੇਰਾ ਨਾਮ ਹੈ ਮਿਸਟਰ ਨੀਲੀਆ ਲੱਗਦਾ ਹੋਇਆ ਵੀ ਕਾਲਾਂ ਹੀ ਚਾਮ ਚੜਿਖੇ ਹਾਂ ਮੈਂ ਤੁਹਾਡੀ ਛਾਤੀ ਚ ਵੜ ਗਿਆ ਸਾਂ ਨਾ ਮੈਂ ਚੱਲ ਵੇ ਸ਼ਕਲ ਗੁੰਮ ਕਰ ਸ਼ਕਲ ਗੁੰਮ ਕਰ ਸੋਹਣੀ ਨਾ ਨਾ ਹੁੰਦੀ ਤੂੰ ਤੇ ਕੀ ਹੁੰਦਾ ਬਸ ਮੇਰਾ ਹੋ ਚੱਲ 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 ਵੇ ਚੱਲ ਜਾ ਚੱਲ ਚੱਲ ਚੱਲੂ ਨੂੰ ਕੀ ਕਰਾਂ ਮੈਂ ਤਾਂ ਬਸ ਪਾਗਲ ਹੋ ਗਈ ਆ ਨੀ ਸ਼ਾਦੀਏ ਆਈ ਚਾਚੀ ਨੀ ਛੇਤੀ ਆ ਜਾਇਆ ਕਰ ਕੀ ਗੱਲ ਹੈ ਚਾਚੀ ਇਹ ਫੜ ਮਠਿਆਈ ਇਹਨਾਂ ਅੰਦਰ ਸਾਂਭ ਕੇ ਰੱਖ ਦੇ ਆਹਾ ਅੱਜ ਫੇਰ ਮਠਿਆਈ ਆਈ ਹੈ ਮੈਨੂੰ ਤੇ ਲੱਗਦਾ ਮੈਂ ਕਿਸੇ ਹਲਵਾਈ ਦੀ ਦੁਕਾਨ ਤੇ ਨੌਕਰੀ ਕਰ ਲਈ ਏ ਨੀ ਕਰ ਲਈ ਜਾਈ ਤੂੰ ਕਿਹੜੀ ਸ਼ਰਾਰਤੀ ਹੁੰਦੀ ਜਾਨੀ ਏ ਹੈ ਅੱਛਾ ਇਹਨੂੰ ਅੰਦਰ ਸਾਂਭ ਕੇ ਰੱਖ ਦੇ ਤੇ ਮੈਂ ਚੱਲੀ ਆ ਹਮਸਾਇਆਂ ਵੱਲ ਹੁਣੇ ਆ ਜਾਨੀ ਆ ਘਰ ਦਾ ਧਿਆਨ ਰੱਖੀ ਤੇ ਹਾਂਡੀ ਵੀ ਖਿਆਲ ਲਈ ਫਿਕਰ ਨਾ ਕਰ ਚਾਚੀ ਕੀ ਗੱਲ ਏ ਨੀਲੇ ਕਿਉਂ ਫਾਂਸੀ ਲੱਗਦਾ ਸਦਕੇ ਜਾਣਾ ਸੀ ਚਲੋ ਜੇ ਨਹੀਂ ਤਾਂ ਫਿਰ ਦੱਸ ਕੇ ਚਲੇ ਜਾਂਦੇ ਆ ਵੇ ਪਰਾਂ ਮਰ ਤੂੰ ਮੈਨੂੰ ਤੂੰ ਨਾ ਕਹੀਂ ਫਿਰ ਕੀ ਕਵਾਂ ਮੈਨੂੰ ਬੁਲਾਣਾ ਹੋਵੇ ਮੈਨੂੰ ਕਿਆ ਕਰ ਉਨੋ ਹੋ ਵਾਹ ਉਨੋ ਹੋਦਾ ਨਹੀਂ ਪਤਾ ਨਹੀਂ ਉਨੋ ਇਹ ਬੁੱਢੀਆਂ ਕਹਿੰਦੀਆਂ ਨੇ ਮੇਰੇ ਨਾ ਉਨੋ ਨੇ ਨਾ ਨਿਆਮ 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 वालेकुम सलाम वो तस्वीरें देखें कौन लगा गया थोड़ी सी और देख ले इधरों रह गई इधरों जानी ही नहीं चली गई और कैसी हैं आप मैं तो बिल्कुल ठीक हूँ पर तेनू की होया है मैं कनाडा वापस जा रहा हूँ कनाडा मैं अपने अंकल से मिलने आया था ना कनाडा किधर जिला कामों की सारा कनाडा ही है टोरंटो विनिपेग कैलगरी साधो की कामों की और कैसी हैं आप मैं बिल्कुल ठीक हूँ मैं जब से आया हूँ अपने अंकल से मिलने के लिए अजीब सी मेरी हालत हो गई कनाडा कनाडा जा रहा हूँ कनाडा हाँ जा रहे हाँ जल्दी चला जा मैं टांगे बांध हो जाएंगे अब मुझे पंजाबी आती नहीं है बदतमीज नॉन इसेंस पे ए तेरे अंकल ने हाँ मेरे अंकल है माय अंकल आई एम गोइंग टू कनाडा ए तो तेरे अब्बा ने अंकल अब्बा की तरह ही होता है तो यहाँ की मट्टी इतनी है लाहौर की बड़ी बथेरी हो ਐ ਕੀ ਕਰ ਰਹੇ ਹੈ ਮੂੰਹ ਸਾਫ ਕਰਦਾ ਨਾ ਦੌਲਤ ਸੇ ਮੂੰਹ ਸਾਫ ਹਾਂ ਦੌਲਤ ਨਾਲ ਬੜੇ ਬੜੇ ਧੋਣੇ ਧੋਤੇ ਜਾਂਦੇ ਨੇ ਟਿਸ਼ੂ ਨਹੀਂ ਇਸਤੇਮਾਲ ਕਰਦਾ ਟਿਸ਼ੂ ਚਿਪਕ ਜਾਂਦਾ ਮੇਰੀ ਸਕਿਨ ਜੋ ਹੈ ਮੈਟੈਲਿਕ ਕਲਰ ਹੋ ਗਈ ਹੈ ਸਮਝੀ ਨਹੀਂ ਆਪ ਇਹ ਜੋ ਤੌਲੀਏ ਹੁੰਦੇ ਆ ਟਰੈਵਲਸ ਬਾਬਾ ਅੰਗਰੇਜ਼ੀ ਮੇ ਤੌਲੀਏ ਕੋ ਟਰੈਵਲਸ ਤੇਰੇ ਕੋ ਆ ਲੱਤਾਂ ਭੰਨ ਦੇਗਾ ਮੂੰਹ ਪਾਲਾ ਵਿੱਚ ਮੂੰਹ ਬੜੀ ਗਰਮੀ ਹੈ ਉਹ निकलिया गरीब लोग उठा के ले जाएंगे आ गए कई पछताने किधर आ गए और कैसी हैं आप मैं बिल्कुल ठीक फर्स्ट क्लास अच्छा आओ हाँ क्या हुआ कुछ नहीं मैंने क्यों उड़ा Thank you.
आपने क्यों उठाए? की मतलब? आप तो मेरी आइडियल हो, मेरे ख्वाबों की रानी हो, 100 रुपए तो डिग पई है। आप फेंके, गरीब लोगों का काम है वो उठाएंगे। मैं भी तो गरीब ही हूँ। आप फेंके ना। मैं क्यों फेंका? फेंक दे आप, आपको अल्लाह और देगा। मैंने होर नहीं चाहिए। गरीब लोग हैं आप, खुदा के लिए फेंक दे आप। मैं भी गरीब ही हूँ। आप फेंके तो सही, एक दफा सुटो गरीब आवाज। मैं भी इस घर की नौकरानी हाँ। अल्लाह का वास्ता ही सुन, तेरी मेहरबानी है। तू कैनेडा तो आया है? नहीं, मैं तो रंग महल तो आया। ऐ तेरे अंकल ने? ओए अब्बा मेरा सगा टीट। पक्का नहीं हो? पक्का पक्का। अल्लाह तू भी की याद करेगा? चलो कैनेडा ही चलते हैं। फिर शुरू हो गया। मैं अंदरों जा पिया, अंदरों जा पिया मैं। वे हुन की बीमारी पै गई है तेनू? मैं अंदरों टूट भज गया। अंदरों जा पिया? हाँ। ए गल मैनू कुछ समझ नहीं आई। एथे शायर ने शेर फरमाया है। की? ओथे जाके सुनाना। लाई बे कदरा नल यारी ते टूट गई तड़क करके, वेला बैठा रहना नशा रुपया ही फड़ लिया। वट्टा फड़िया ही। ते तू वापस आ गई? फिर रोन च ते गान च कुछ ते फर्क रहन दे। ले रोन च ते गान च फर्क रहन दे। अल्लाह जिंदगी दे लालिया ताउला ने आजी साहब नू, उन्हें कोई फर्क नहीं रहन दिता गान च ते रोन च। किवें? ओ जदो गान पैंदा उन्हें शादी दे बुलाओ ना गाने वास्ते, ओदे गाने च चलीसवा निकलन लिया हुंदा। ओ लाड़े नू बिठा के कहंदे हुंदा, तू मैं धिलाई सेरे बद्धे गाने बद्धे, मैं क्यों आया तू मैं कुबड़ा ताया। वो कहते ना पता नहीं की दुख यार, रोन दिया पैसे दियो यार पैसे। मैंने तेरा बेशुमार हो गया। वे की बेशुमार हो गया? कुछ दसेगा तो पता लगेगा ना। मैंने चुड़ैल बन के चिंबर जा। हाय मैं मर गई, मैं क्यों चुड़ैल बना ते नाले? फिर चुड़ैल बन के तेनू ही चुमेलना। आ बसंत वाले दिन भावे कोई तंदी वाला चबोल लवे। पागल जी को, मैनू तेरे नाल प्यार हो गया। प्यार तुर फिड़ेगू तेरा? इन्ने चिर चे चार ब्याह हो जाते ने, जिन्ने चिर चे तू मैनू दसिया। पहले दसना सी मैं अपने भरा नाल प्यार ना करदी, तेरे नाल कर लेंदी। ओ भरा वाला प्यार नहीं, दूसरा प्यार, दूसरा। सानू सानू हुक्म करो सोनिया। भाई अज तुहानू काम गया, कल नू तुसी सानू कहोगे। असी हैंड मेक, सेल्फ मेड। वे दूजा केड़ा? फिल्मा च नहीं वेखते? पहले शान की अद्धी फोटो आती और रीमा वाल देखता, रीमा दिया फिर किताबा डेक दिया, फिर म्यूजिक वाजा इंज वेखती, रीमा प्यार हो जाता। ओ वाला प्यार। मर जाए तू, तेन शर्म नहीं आती? अज आ लेंदे चाचा चाची नू, दस भी आने नू तेरिया करतूता। तेन कुड़ी हो गई एड्डी सारी हो गई, तेन पता ही नहीं कि प्यार किनू कहने। की मतलब? जो तू छोटी जी सै महल्ले च दही लैन जाती सर, ते हट्टी वाला कहना सी मेरी धी ध्यान नाल जाई, दही डुल ना जाए। है वह तू वी हो गई, फिर वही दुकानदार बदीद हो गया। दही डेग भी पै गया तो फिर और लै जाना की है। और चेंज नजर नाल देखते ने, तेन नहीं पता। मैनू पता है तू बहुतियां गल्लां ना कर। पता नहीं मेरे नाल क्यों प्यार नहीं तुसी कर दिया? मैं सारे महल्ले दियां कुड़ियां नाल करना, मेरे मुंह तो की कमी मेरे च? मैं तेरे च हैगा की है? तेरे च कैल्शियम की कमी, तेरे च अकल की कमी, तेरे च शक्ल की कमी, तेरे च हैगा की है? और कमी कमीना तेरी वजह ना मैं जलील होया ही। बहुतियां गल्लां ना कर। पता नहीं मेरे मुंह ते खालू लिखे है, तेरे मुंह ते भाईजन लिखे है। बहुतियां गल्लां ना कर, बाजारों जाके मैनू प्याज लिया के दे, मैं हांडी चाड़नी है, चाची आने वाली होनी है। ले 5 रुपये होनी है। मैनू कोई गल दा जवाब नहीं दिता तू, पहले मर कोई काम कर फिर वेखांगी। हुण वेखी मैं किन्ना काम करना। बाहर पैसे उजाड़ते रहे तू ते पागल है, घर जावे तो पता लगे। तू ते तेन तो पता नहीं हार वाला अंदर बैठा ही। पहले दसिया कर।
ਲਓ ਰੋਟੀ ਲਿਆਓ ਤੇ ਇਹ ਲਓ ਪਾਊਡਰ ਇਹ ਕਾਦੇ ਲਈ ਹੂੰ ਤੇ ਲਾਨਤ ਪਵੇ ਤੇ ਮਲ ਲੈ ਤੈਨੂੰ ਇਹਦੇ ਨਾਲ ਹੀ ਆਰਾਮ ਆਇਆ ਮੇਰੀ ਬਿਮਾਰੀ ਦਾ ਬੜਾ ਖਿਆਲ ਹੈ ਤੈਨੂੰ ਅਰੇ ਆ ਭੈਣਾ ਨੂੰ ਹੀ ਹੁੰਦਾ ਨਾ ਭਰਾ ਦੀ ਬਿਮਾਰੀ ਦਾ ਖਿਆਲ ਬਿਲਕੁਲ ਕਿਉਂ ਨਹੀਂ ਬਿਲਕੁਲ ਹਾਂ ਜੋ 500 ਕਾਦੇ ਲਈ ਵੇ ਮੇਰੀ ਗੱਲ ਸੁਣ ਦੇ ਸਾਡੇ ਘਰ ਜਾਈ ਤੇ ਉਹਦੇ ਪਤਾ ਕਰਕੇ ਆ ਕੇ ਉਸਨੇ ਕੀ ਹਾਲਾਤ ਮੈਂ ਗਿਆ ਸਾਂ ਅੱਛਾ ਉਹ ਗੁੱਲੂ ਕੰਡੇ ਨਾਲ ਬੜੀ ਖੱਪ ਆਈ ਕੀ ਕਹਿੰਦਾ ਮੁੱਕੇ ਮਾਸਟਰ ਨੂੰ ਅੰਦਰ ਕਰਵਾਤਾ ਸੀ ਬੋਲਿਆ ਦੀ ਧੀ ਦੇ ਚੱਕਰ ਚ ਪਰ ਸਾਰਿਆਂ ਨੂੰ ਇਹ ਤਾਂ ਪਤਾ ਹੈਗਾ ਨਾ ਕਿ ਮੈਨੂੰ ਚੁੜੈਲ ਚੰਬੜ ਗਈ ਆ ਸਭ ਨੂੰ ਪਤਾ ਹੈ ਚਾਲੀ ਮੈਨੂੰ ਤਾਂ ਡਰ ਲੱਗਣ ਲੱਗ ਪਿਆ ਮੈਂ ਤਾਂ ਕਹਿੰਦੀ ਤੂੰ ਨਾ ਚੱਲੀ ਸਹੀ ਕਹਿੰਦੀ ਹੈ ਤੂੰ ਉਧਰ ਹੋ ਜਾ ਜਦੋਂ ਠੰਡ ਠੰਡਈ ਹੋਏਗਾ ਵਾਪਸ ਆ ਜਾ ਠੰਡ ਠੰਡਈਆ ਹੋ ਗਿਆ ਤੇ ਅੱਪੇ ਨੂੰ ਨਹੀਂ ਮਰਨ ਦੇਣਾ ਵੇਖ ਮੇਰੀ ਗੱਲ ਸੁਣ ਲੈ ਗੰਜਿਆ ਉਥੇ ਕੋਈ ਪਰਚਾ ਪੁਰਚਾ ਤਾਂ ਨਹੀਂ ਹੋਇਆ ਬੜੇ ਪਰਚੇ ਹੋਏ ਨੇ ਸਵੇਰੇ ਕਿੱਥੇ ਬੱਚਿਆਂ ਦੇ ਇਮਤਿਹਾਨ ਸਨ ਤੇ ਉਹ ਨਹੀਂ ਸਾਡਾ ਮਤਲਬ ਹੈ ਕਿ ਪੁਲਿਸ ਵਗੈਰਾ ਤਾਂ ਨਹੀਂ ਆਈ ਪੁਲਿਸਾਂ ਦੇ ਟਰੱਕ ਤੇ ਟਰੱਕ ਆਏ ਨੇ ਕਿੱਥੋਂ ਜਲੂਸ ਨਿਕਲਿਆ ਸੀ ਆ ਮੇਰੇ ਨਾਲ ਬਹੁਤ ਫਰੀ ਹੋਣ ਦੀ ਸ਼ਰਮ ਕਰ ਅੱਛਾ ਗੱਲ ਸੁਣ ਇਹ 500 ਰੁਪਇਆ ਪਛਾਹ ਹੁੰਦੇ ਨੇ ਮੇਰੀ ਉਹਨਾਂ ਨਾਲ ਗੱਲ ਹੋ ਗਈ ਤੇ ਇਹ 100 ਰੁਪਇਆ ਸਾਡੇ ਨਾਲ ਰੱਖ ਧਿਆਨ ਰੱਖਣ ਦਾ ਹਾਂ ਠੀਕ ਹੈ ਚਲ ਚਲ ਚੱਲਦੇ ਆ ਆਵਾਜ਼ ਕਿੱਥੋਂ ਆ ਰਹੀ ਮੇਰਾ ਖਾਲੇ ਸ਼ਾਹ ਨੂੰ ਬੁਲਾ ਕੇ ਲਿਆਵਾਂ ਉਹੀ ਚੁੜੇਲ ਲੱਗਦੀ ਮੈਂ ਤੇ ਨੌਕਰੀ ਲੱਭੇ ਮੁੜ ਕੇ ਆਪਣੀ ਛੋਮਾ ਨੂੰ ਭੁੱਲ ਜਾਵੇ ਤੂੰ ਭੁੱਲਣ ਵਾਲੀ ਨਹੀਂ ਯਾਦ ਰੱਖਣ ਵਾਲੀ ਚੁੜੇਲ ਹੈ ਬਾਕੀ ਹਾਂ ਠੀਕ ਅੱਛਾ ਹੁਣ ਮੈਂ ਚੱਲਾਂ ਘਰ ਤੇ ਸ਼ਾਦੀ ਨੂੰ ਦੱਸ ਦੇ ਕਿ ਮੈਂ ਕਰ ਰਹੀ ਹਾਂ ਠੀਕ ਠੀਕ ਹੈ ਰੱਬ ਰੱਖ ਰੱਬ ਰੱਖ ਏ ਅੱਗੇ ਕੀ ਕਰਨ ਜਾਈਏ ਮੰਮੂ ਸ਼ਸ਼ਾ ਠੀਕ ਓ ਮੈਂ ਇਹ ਕੁਝ ਬੋਲੇਂਗੀ ਨਹੀਂ ਕਿ ਨਹੀਂ ਹਾਂ ਹਾਂ ਆਹਾ ਓ ਮੇਰੇ ਪਿਆਨੋ ਰਹਿਣੀ ਨਾ ਤੇ ਪੇਪਰ ਦੀ ਤਿਆਰੀ ਕਰ ਰਹੀ ਸਾਂ ਪੇਪਰ ਦੀ ਤਿਆਰੀ ਆ ਤੇ ਖਲੋਗੇ ਕਰਨੀ ਹੂੰ ਅੰਦਰ ਕਮਰੇ ਚ ਬਹਿ ਕੇ ਮਾਰ ਅੱਗੇ ਸ਼ਾਲੀ ਦਾ ਹਾਲ ਨਹੀਂ ਵੇਖ ਲਿਆ ਚਲ ਅੰਦਰ ਤੇ ਕੁੜੀਆਂ ਤਾਂ ਮੈਨੂੰ ਪਾਗਲ ਕਰ ਦੇਣਗੀਆਂ ਆਓ ਜੀ ਇਨਸਪੈਕਟਰ ਸਾਹਿਬ ਆ ਘਰ ਜੀ ਮੇਰਾ ਤਲਾਸ਼ੀ ਲੈ ਲਓ ਜਨਾਬ ਜੇ ਕੋਈ ਕੁੜੀ ਬਰਾਮਦ ਹੁੰਦੀ ਹੈ ਤੇ ਮੈਨੂੰ ਬਸ਼ੱਕ ਗ੍ਰਿਫਤਾਰ ਕਰ ਲਓ ਮਾਸਟਰ ਜੀ ਹਾਂਜੀ ਅਸੀਂ ਤੇ ਹਮੇਸ਼ਾ ਹੀ ਤੁਹਾਡੀ ਇੱਜ਼ਤ ਕੀਤੀ ਹੈ ਮਿਹਰਬਾਨੀ ਹੈ ਤੁਹਾਡੀ ਵਰਨਾ ਤੁਸੀਂ ਵਧੀਤ ਆਦਮੀ ਹੋ ਲੇਕਿਨ ਹੁਣ ਕੀ ਕਰੀਏ ਸਾਡੀਆਂ ਵੀ ਕੁਝ ਮਜਬੂਰੀਆਂ ਨੇ ਇਹਨਾਂ ਫਾਈਲਾਂ ਦਾ ਮੂੰਹ ਵੀ ਤੇ ਭਰਨਾ ਹੀ ਹੈ ਨਾ ਉਹ ਜਨਾਬ ਮੈਂ ਕਹਿ ਰਿਹਾ ਘਰ ਸਾਹਮਣੇ ਮੈਂ ਤਲਾਸ਼ੀ ਲੈ ਲਓ ਨਾ ਪਰ ਇਨਸਪੈਕਟਰ ਸਾਹਿਬ ਅਸੀਂ ਕੋਈ ਮੁਜਰਮ ਹੈ ਗਿਆ ਤੂੰ ਚੁੱਪ ਕਰਕੇ ਖਲੋ ਚਲੋ ਤੁਸੀਂ ਚਾਰੋਂ ਅੰਦਰ ਜਾਓ ਤੇ ਚੰਗੀ ਤਰ੍ਹਾਂ ਸਾਰੇ ਘਰ ਦੀ ਤਲਾਸ਼ੀ ਲਵੋ ਇੱਕ ਇੱਕ ਕਮਰਾ ਫੋਲ ਮਾਰੋ ਜਾਓ ਅੱਛਾ ਜੀ ਮਾਸਟਰ ਜੀ ਹੁਣ ਉਹਨਾਂ ਨੇ ਇਤਰਾਜ਼ ਜੋ ਕੀਤਾ ਤੇ ਨਾਲੇ ਰਿਪੋਰਟ ਵੀ ਲਿਖੀ ਗਈ ਹੈ ਤੇ ਹੁਣ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਤਰਾਜ਼ ਕਰਨ ਵਾਲੇ ਦਾ ਇਤਰਾਜ਼ ਦੂਰ ਕਰੀਏ ਉਹ ਜਨਾਬ ਮੈਂ ਅਰਜ਼ ਕਰ ਰਿਹਾ ਤੁਹਾਨੂੰ ਮੁਕੰਮਲ ਆਜ਼ਾਦੀ ਹੈ ਘਰ ਤੁਹਾਡੇ ਸਾਹਮਣੇ ਵਿੱਚ ਤਲਾਸ਼ੀ ਚੰਗੀ ਤਰ੍ਹਾਂ ਲੈ ਲਓ ਜੇ ਕੁੜੀ ਬਰਾਮਦ ਹੁੰਦੀ ਹੈ ਤੇ ਮੈਨੂੰ ਗ੍ਰਿਫਤਾਰ ਕਰ ਲਓ ਜੀ ਠੀਕ ਹੈ ਉੱਤੇ ਕਿੰਨੇ ਕਮਰੇ ਨੇ ਉੱਤੇ ਜਨਾਬ ਇੱਕ ਕਮਰਾ ਉਹਦੇ ਜੀ ਮੇਰਾ ਮੁੰਡਾ ਜੀ ਇੱਕ ਸ਼ਾਨੀ ਉਹਨੂੰ ਚੁੜੇਲ ਚੰਬੜੀ ਉਹ ਡੱਕਿਆ ਜੀ ਅੰਦਰ ਨਾਲ ਵਾਲਾ ਕਮਰਾ ਵਾਲੇ ਲੱਕ ਤੱਕ ਪਹੁੰਚਿਆ ਸੀ ਬੱਚਿਆਂ ਨੇ ਇੱਟਾਂ ਵੇਚ ਦਿੱਤੀਆਂ ਜੀ ਡਾਕਟਰ ਸਾਹਿਬ ਅੰਦਰ ਸਾਰਾ ਬੋਲ ਲਿਆ ਕੋਈ ਸ਼ੈ ਬਰਾਮਦ ਹੋਈ ਨਹੀਂ ਜੀ ਕੁਛ ਵੀ ਨਹੀਂ ਬਰਾਮਦ ਹੋਇਆ ਜੀ ਇਹਨੇ ਅੰਦਰ ਸਾਰੀਆਂ ਲਗਾਈਆਂ ਉਹਦੇ ਹੱਡੀਆਂ ਫੜ ਗਏ ਮੇਰਾ ਮਤਲਬ ਤੁਸੀਂ ਸ਼ਾਨੀ ਨੂੰ ਲੱਭੋ ਸਾਰਾ ਇਲਜ਼ਾਮ ਤੇ ਉਹਦੇ ਤੇ ਹੈ ਮਾਸਟਰ ਜੀ ਸ਼ਾਨੀ ਨੂੰ ਤੁਸੀਂ ਆਪ ਹੀ ਥੱਲੇ ਬੁਲਾ ਦਿਓ ਉਹ ਸ਼ਾਨੀ ਨੂੰ ਉੱਤੇ ਚੁੜੇਲ ਚੰਬੜੀ ਹੈ ਤੁਸੀਂ ਟੁਰ ਜਾਓ ਮੈਂ ਨਹੀਂ ਜਾ ਸਕਦਾ ਐਵੇਂ ਚੁੜੇਲ ਮੇਰੀ ਵਾਕਫ ਨਹੀਂ ਮੈਂ ਛਿੱਤਰ ਨਹੀਂ ਖਾਣੇ ਉਹਦੇ ਕੋਲ ਅਸੀਂ ਬੜੀਆਂ ਵੇਖੀਆਂ ਨੇ ਇਹੋ ਜਿਹੇ ਚੁੜੇਲਾਂ ਬੇਟਾ ਤੁਹਾਡਾ ਚੁੜੇਲਾਂ ਦਾ ਫਾਰਮ ਹੀ ਚੁੜੇਲਾਂ ਦਾ ਫਾਰਮ ਤੇ ਨਹੀਂ ਪਰ ਸਾਨੂੰ ਵੇਖ ਕੇ ਵੱਡੀ ਵੱਡੀ ਚੁੜੇਲਾਂ ਪਾ ਜਾਂਦੀਆਂ ਨੇ ਇਹ ਬੱਚੇ ਨਾਲ ਜਾਓ ਜੀ ਇਹ ਤੁਹਾਨੂੰ ਜੁੱਤੀਆਂ ਪਵਾਏਗਾ ਆਓ ਜੀ ਅਸੀਂ ਕਿਹੜੀ ਗੱਲ ਨਹੀਂ ਆਓ ਅਸੀਂ ਆ ਵੇਖ ਲੈਂਦੇ ਮੈਂ ਤੁਹਾਡੇ ਘਰ ਛੱਜ ਭੁੱਲ ਆਇਆ ਸਾਂ
दस की वटिया की वटिया मुछा मैं रखी नहीं सी वटनिया सर मेरी दिहाड़ी मैंने फड़ा चलो तू उ मेरी दिहाड़ी फड़ा जल गिण किन्ने पैसे लिया को चंगी सिकंड भी फड़ा मैं वे थानेदार मैनो वा कहना थानेदार फैक्टरी मास्टर नजर नहीं आ रहे जी अक्कू दी पसूड़ी वास्ते कह खुशियां चढ़ी आ रहे क्या कम कर चौकीदार अच्छा आहो तुसी भी राती गश्ती पुलिस नाल फिरदे हुंदे उत्थे रोज मुलाकात होंगी मेरी थोड़ी वो कदों होंगी है आहो और तुसी रोज मैं मिलते हो मेरे को सिगरट बांध के पी दे हूँ मैं थोड़े को लग भी नहीं सकता क्यों सियाणे ने कहा भाई अफसर की गाड़ी तो बचना चाहिए घोड़े की पिछाड़ी तो बचना चाहिए ना मैं तेरे को लग सकता वा तो पिछले मैं डर ही लगता चल निकल चल के तू दिन दिन कितना ड्यूटी देना आ गया चल शाम बचता मुलाकात हो दूर तेरे बगैर होंगे ने जेड़े दिन चोरिया करते ने रात नू मंगदे ने मुक्त भी करानियां मुकवनियां भी करते ने सीधा खा सीधा होके मैं सिर पर ने खलोता जी ਤੈਨੂੰ ਸਰਕਾਰ ਸਾਹਮਣੇ ਖਲੋਦਾ ਵੱਲ ਨਹੀਂ ਗਾ ਨਹੀਂ ਸਰਕਾਰ ਮੈਂ ਤੇ ਆਂਦਿਆ ਸਲਾਮ ਕੀਤੀ ਤੁਹਾਨੂੰ ਜੀ ਉਹ ਤੂੰ ਦੱਸ ਮੈਨੂੰ ਕਿਹੜੀ ਕਿਹੜੀ ਚੋਰੀ ਕੀਤੀ ਮੈਂ ਤੇ ਹਲੇ ਨਵਾਂ ਨਵਾਂ ਪਿੰਡੋਂ ਆਇਆ ਮੈਨੂੰ ਕੀ ਪਤਾ ਤੁਹਾਂ ਮੇਰੇ ਕੋਲ ਕਿਹੜੀ ਕਿਹੜੀ ਚੋਰੀ ਕਰਾਣੀ ਅੱਗੇ ਲਾਗੋ ਕਿਤੇ ਛਿੱਤਰ ਪੈਂਦੇ ਅੱਗੇ ਲੱਗ ਤੈਨੂੰ ਮੈਂ ਥਾਣੇ ਲੈ ਕੇ ਉਹ ਤੈਨੂੰ ਮੈਂ ਥਾਣੇ ਲੈ ਕੇ ਚੱਲਾਂਗਾ ਉਦੋਂ ਤੈਨੂੰ ਪਤਾ ਲੱਗੇਗਾ ਜਦੋਂ ਮੈਂ ਤੇਰੇ ਤੇ 8 ਕੁ ਚੋਰੀਆਂ ਪਾਈਆਂ ਕੌਣ ਹੈ ਤੂੰ ਅਜੀ ਮੈਂ ਪਿੰਡੋਂ ਆਇਆ ਬਦਮ ਅਲੀ ਤੋਂ ਮਾਸਟਰ ਗੁਲਾਮ ਹੈਦਰ ਸਾਹਿਬ ਦੇ ਘਰ ਭਤੀਜਾ ਜੀ ਉਹਨਾਂ ਦਾ ਉਹ ਮੈਂ ਜਾਣਦਾ ਬਾਹਰੋਂ ਕਿਸੇ ਕੋ ਪੁੱਛ ਲਿਆਉਣਾ ਹੈ ਮਾਸਟਰ ਗੁਲਾਮ ਹੈਦਰ ਦਾ ਘਰ ਹੈ ਨਹੀਂ ਜੀ ਨਹੀਂ ਮੈਂ ਵਾਕਈ ਉਹਨਾਂ ਦਾ ਭਤੀਜਾ ਜੀ ਓਏ ਅੱਗੇ ਲੱਗ ਓਏ ਅੱਗੇ ਲੱਗ ਕੀ ਹੋਇਆ ਜੀ ਅਸਲ ਗੱਲ ਕੀ ਓਏ ਅਸਲ ਗੱਲ ਓਏ ਹਾਏ ਮੈਂ ਮੂੰਹ ਨੰਗਾ ਲੈ ਕੇ ਆ ਗਿਆ संतरी पाशा मेन मारना शुरू करता हूं दस मेरे पिछले आ गए रवाज पै गए पिंडों भी आ रहे नहीं हूं
बैठे होंगे ने रोटी तो साग रखा होंगे गाई जाना लगे जाना मोटे ते रख ली खेसी तुर चले पर देसी और साग थले डिग पाना थले हड़े कड़िया फड़ के उतर आके मोटे ते रख गर्मी खाधी जिम्मे कल पहुंच ली तू ਸੁੱਤਾ ਸੇ ਚੱਲ ਅੱਛਾ ਤੂੰ ਬੜੀ ਨਾ
ਸੁਣਾ ਕਿਹੜਾ ਗੱਲਾਂ ਕਰਨ ਦੀ ਨਾ ਪਿੰਡ ਗਈ ਨਾ ਤੈਨੂੰ ਮਾਨ ਨਾਲ ਡੰਗਰਾ ਪਿੱਛੇ ਹੱਕ ਲਾਣੀ ਭਈ ਲੱਗ ਪੱਤ ਜਾਣੀ ਮੈਂ ਤਾਂ ਦੱਸਾਂ ਇੰਨਾ ਵਾ ਇੰਨਾ ਹੀ ਤਵੇ ਵਾ ਵਾ ਉਹ ਸਾਦਕਾ ਆਹ ਪੂਰੀ ਛਬੜੇ ਫਸ ਗਿਆ ਤੇਰਾ ਬੇੜਾ ਤਾਰ ਗਿਆ दूजी का नाम समीना छमो दोवां चाची आ बड़े माहौल कर दी फोटो आएगी की करेगा सवेरे फ्लाइंग कोच लुटांगा